ਹਰ ਇੱਕ ਬੰਦੇ ਨੇ ਲਾਇਸੈਂਸ ਆਈ ਥਿੰਕ ਲਿਆ ਆ ਰੀਅਲ ਏਸਟੇਟ ਦਾ। ਪਰ ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ। ਇਹਦੇ ਨਾਲ ਦਾ ਕੰਮ ਵੀ ਨਹੀਂ ਹੈਗਾ ਭਾਈ ਕੋਈ। ਵੀ ਮੇਕ ਮੋਰ ਮਨੀ ਦੈਨ ਡਾਕਟਰਸ। ਰੀਅਲ ਏਸਟੇਟ ਦੇ ਵਿੱਚ ਕੰਸਿਸਟੈਂਸੀ ਬਹੁਤ ਜ਼ਰੂਰੀ ਆ। ਅੱਜ ਤੁਸੀਂ 100 ਕਾਲ ਕੀਤੀ ਹੈ ਤੇ ਤੁਹਾਨੂੰ ਇਹ 5 ਦਿਨ ਕਰਨੀ ਪੈਣੀ ਹੈ। ਤੇ ਜੇ ਤੁਸੀਂ ਨਹੀਂ ਕਰਦੇ ਜੀ ਤਾਂ ਫਿਰ ਤੁਸੀਂ ਕਾਮਯਾਬ ਨਹੀਂ ਇਸ ਇੰਡਸਟਰੀ। ਕਿਹੜਾ ਚੀਜ਼ ਤੁਹਾਨੂੰ ਟਫ ਲੱਗਦੀ ਸੀ? ਡੋਰ ਨੌਕਿੰਗ ਹੋ ਗਈ, ਕੋਲਡ ਕਾਲਿੰਗ ਹੋ ਗਈ। ਇਹ ਐਡਾ ਸੌਖਾ ਕੰਮ ਨਹੀਂ ਹੈਗਾ। ਬਾਹਰੋਂ ਸ਼ਾਨ ਬਾਣ ਇਹਦੀ ਬਹੁਤ ਵਧੀਆ ਲੱਗਦੀ ਆ, ਗੱਡੀਆਂ ਪੈਂਟ ਕੋਟ ਸੋਹਣੇ ਲੱਗਦੇ ਆ। ਮੈਂ ਆਪਣੇ ਆਪ ਨੂੰ ਬਹੁਤ ਕਰਮ ਵਾਲਾ ਮੰਨਦਾ ਕਿ ਮੈਨੂੰ ਮੇਰੀ ਵਾਈਫ, ਮੇਰੇ ਮਾਂ ਪਿਓ ਏਡੇ ਵਧੀਆ ਰੱਬ ਨੇ ਦਿੱਤੇ ਆ ਕਿ ਜੇ ਉਹ ਨਾ ਹੁੰਦੇ ਤਾਂ ਮੈਂ ਇੱਥੇ ਤੱਕ ਨਾ ਪਹੁੰਚਦਾ। ਤੁਸੀਂ ਰੇ ਵਾਈਟ ਨਾਲ ਹੋ, ਰਾਈਟ? ਵੱਡੇ ਬ੍ਰਾਂਡ ਦੀ ਕੀ ਹੈਲਪ ਤੁਹਾਨੂੰ ਹੁੰਦੀ ਹੈ ਭਾਈ? ਜਿਹੜੇ ਆਪਣੇ ਮੁੰਡੇ ਸਟੱਡੀ ਕਰਨ ਆਏ ਆ ਨਾ, ਹਾਂ, ਉਹਨਾਂ ਦੇ ਬੜੇ ਫੋਨ ਆਉਂਦੇ ਕਿਉਂ ਰੈਂਟਲ ਆਮ ਏਜੰਸੀਆਂ ਦਿੰਦੀਆਂ ਨਹੀਂ ਆ। ਉਹਨਾਂ ਦਾ ਪਿੱਛੇ ਹਿਸਟਰੀ ਨਹੀਂ ਹੁੰਦੀ। ਮੇਰੇ ਫਾਦਰ ਸਾਹਿਬ ਵੀ ਸਪੋਰਟਸ ਕਰਦੇ ਰਹੇ ਆ, ਨੈਸ਼ਨਲ ਐਥਲੀਟ ਸੀ ਉਹ ਵੀ। 400 ਹਰਡਲਸ। ਜਿਹੜੇ ਮੇਰੇ ਤਾਇਆ ਜੀ ਉਹ 올림픽ੀਅਨ ਆ 1956 ਹਾਈ ਜੰਪ ਇੰਡੀਆ ਨੂੰ। ਹੀ ਇਜ਼ ਆਲਸੋ ਏਸ਼ੀਅਨ ਰਿਕਾਰਡ ਹੋਲਡਰ ਫॉर ਹਾਈ ਜੰਪ। ਜੀਤ ਸਿੰਘ ਭੁੱਲਰ। ਤੇ ਆਪਾਂ ਸੋਚਦੇ ਜ਼ਿਆਦਾ ਆ ਕਰਨਾ ਪਰ ਅਸੀਂ ਕਰਦੇ ਕੁਝ ਨਹੀਂ ਆ। ਮੇਰਾ ਤੇ ਇਹੀ ਸਲਾਹ ਯਾਰ, ਜੇ ਤੁਸੀਂ ਸੋਚਦੇ ਕੋ ਨਾ ਕਰ ਦੋ ਇੱਕ ਵਾਰੀ। ਭਾਈ ਆਪਾਂ ਤਾਂ ਕਦੀ ਸੋਚਿਆ ਨਹੀਂ ਵੀ ਸਕਸੈਸਫੁਲ। ਸਾਨੂੰ ਪੁੱਛ ਕੇ ਵੇਖੋ ਜਿਹੜੇ ਵੀ ਬਾਹਰ ਬੈਠੇ ਆ, ਬਾਹਰ ਰੌਕੀ ਪੁੱਲਰ ਹੋਈ ਪਈ ਆ, ਸਾਨੂੰ ਤਾਂ ਪਤਾ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰਭਜੋਤ ਸੰਧੂ ਐਂਡ ਆਈ ਵੈਲਕਮ ਯੂ ਆਲ ਟੂ ਦ ਨੈਕਸਟ ਐਪੀਸੋਡ ਆਫ SNS ਡਾਇਰੀਜ਼। ਜਿਹੜਾ ਬੰਦਾ ਆਸਟ੍ਰੇਲੀਆ 'ਚ ਰਹਿੰਦਾ ਆ ਉਹਨੂੰ ਪਤਾ ਆ ਕਿ ਬ੍ਰਿਸਬੇਨ, ਕੁਈਨਜ਼ਲੈਂਡ ਦੀ ਰੀਅਲ ਸਟੇਟ ਮਾਰਕੀਟ ਬਹੁਤ ਹੀ ਜ਼ਿਆਦਾ ਗਰਮ ਆ। ਤੇ ਮੇਰਾ ਇਹ ਫਰਜ਼ ਬਣਦਾ ਸੀ ਕਿ ਰੀਅਲ ਸਟੇਟ ਦੇ ਮਾਰਕੀਟ ਦੇ ਵਿੱਚੋਂ ਇੱਕ ਕੋਈ ਵਧੀਆ ਚੰਗੇ ਜਿਨ੍ਹਾਂ ਨੂੰ ਜਿਹੜੇ ਕਿ ਬਹੁਤ ਟਾਈਮ ਤੋਂ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਲੈ ਕੇ ਆਵਾਂ। ਆਜੋ ਅੱਜ ਮੈਂ ਤੁਹਾਨੂੰ ਮਿਲਾਉਣਾ ਆ ਰੌਕੀ ਵੀਰ ਜੀ ਨਾਲ। ਵੀਰ ਜੀ ਵੈਲਕਮ ਔਨ ਬੋਰਡ। ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਰੌਕੀ ਭੁੱਲਰ। ਮੈਂ ਰੀਅਲ ਸਟੇਟ ਤੇ ਕੰਮ ਕਰਦਾ ਤੇ ਥੈਂਕ ਯੂ ਸੰਧੂ ਸਾਹਿਬ ਦਾ ਕਿ ਜਿਨ੍ਹਾਂ ਨੇ ਮੌਕਾ ਦਿੱਤਾ ਉਹਨਾਂ ਦੇ ਚੈਨਲ ਤੇ ਆਉਣ ਦਾ। ਸੋ ਥੈਂਕ ਯੂ ਸੋ ਮਚ ਜੀ। ਨਾ ਜੀ, ਥੈਂਕ ਯੂ ਫॉर ਗਿਵਿੰਗ ਮੀ ਯੋਰ ਟਾਈਮ ਭਾਜੀ। ਮੈਨੂੰ ਪਤਾ ਆ ਕਿ ਰੀਅਲ ਸਟੇਟ ਇੰਡਸਟਰੀ ਇੱਕ ਬੜੀ ਬਿਜ਼ੀ ਇੰਡਸਟਰੀ ਹੈ, ਉਹਦੇ ਵਿੱਚ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ ਭਾਜੀ। ਆਪਾਂ ਗੱਲ ਇੱਥੇ ਸ਼ੁਰੂ ਕਰਨੀ ਹੈ। ਜਿਹੜੇ ਤੁਹਾਨੂੰ ਨਹੀਂ ਜਾਣਦੇ, ਮੈਂ ਜਾਣਦਾ ਹਾਂ, ਬੜੇ ਲੋਕ ਜਾਣਦੇ ਆ। ਭਾਜੀ ਦਾ ਨਾਮ ਬਹੁਤ ਜ਼ਿਆਦਾ ਹੈ ਇਸ ਇੰਡਸਟਰੀ ਦੇ ਵਿੱਚ। ਭਾਜੀ ਪਹਿਲਾਂ ਇਵੈਂਟ ਵੀ ਕਰਾਉਂਦੇ ਰਹੇ ਆ, ਬਹੁਤ ਜ਼ਿਆਦਾ ਫੇਮਸ ਆ ਬ੍ਰਿਸਬੇਨ ਦੇ ਵਿੱਚ। ਜਿਹੜੇ ਨਹੀਂ ਜਾਣਦੇ ਭਾਜੀ, ਉਹਨਾਂ ਨੂੰ ਥੋੜਾ ਜਿਹੀ ਆਪਣੀ ਹਿਸਟਰੀ ਦੱਸੋ, ਤੁਸੀਂ ਕੀ ਕਰਦੇ ਹੋ? ਮੈਂ ਜਦੋਂ ਆਸਟ੍ਰੇਲੀਆ ਆਇਆ ਸੀ ਉਦੋਂ ਤੇ ਆਪਾਂ ਸਿਡਨੀ ਮੂਵ ਹੋਏ ਸੀ। ਉਦੋਂ ਸਿਡਨੀ ਕਾਫੀ ਪਪੂਲਰ ਸੀ, ਉੱਥੇ ਹੀ ਗਏ ਸੀ। ਤੇ ਦੂਸਰਾ ਇਹ ਸੀ ਕਿ ਸਿਡਨੀ 2-3 ਸਾਲ ਰਹੇ, ਫਿਰ ਆਪਾਂ ਮੂਵ ਹੋ ਗਏ ਬ੍ਰਿਸਬੇਨ। ਤੇ ਬ੍ਰਿਸਬੇਨ ਕਾਫੀ ਕੰਮ ਕਰ ਕੀਤੇ ਆ, ਟੈਕਸੀਆਂ ਚਲਾਈਆਂ, ਸਾਰਾ ਕੁਝ ਕੀਤਾ, ਡਰਾਈਵਿੰਗ ਕੀਤੀ। ਤਾਂ 2018 ਚ ਮਨ ਬਣਿਆ ਕਿ ਆਪਾਂ ਕੁਝ ਅਲੱਗ ਕਰੀਏ, ਜਿਹੜਾ ਥੋੜੀ ਲੌਂਗ ਟਰਮ ਗੇਮ ਹੋਵੇ। ਜੇ ਮਤਲਬ ਅਸੀਂ ਥੋੜੇ ਜਿਹੇ ਏਜਡ ਵੀ ਹੋ ਜਾਈਏ ਤੇ ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਕਿ ਆਪਾਂ ਮਤਲਬ ਕੰਮ ਕਰਦੇ ਰਹੀਏ ਆਪਣੀ ਲਾਈਫ ਦੇ ਵਿੱਚ। ਸੋ 2018 ਚ ਇਹ ਸਾਰਾ ਮਸਲਾ ਬਣਿਆ ਕਿ ਅਸੀਂ ਰੀਅਲ ਸਟੇਟ ਦਾ ਕੰਮ ਸਟਾਰਟ ਕਰੀਏ। ਤਾਂ ਉਸ ਤੋਂ ਬਾਅਦ ਤੇ ਭਾਜੀ 2018 ਦੇ ਕੰਮ ਕਰਨ ਤੋਂ ਬਾਅਦ ਫਿਰ ਇੰਜੋਏ ਵੀ ਕੀਤਾ ਕੰਮ ਕਾਫੀ। ਤਾਂ ਸਭ ਤੋਂ ਵਧੀਆ ਗੱਲ ਇਹ ਸੀ ਕਿ ਥੋੜੇ ਕਨੈਕਸ਼ਨ ਵਧੀਆ ਸੀ ਬ੍ਰਿਸਬੇਨ ਦੇ ਵਿੱਚ। ਸੋ ਕਾਫੀ ਆਪਣੀ ਕਮਿਊਨਿਟੀ ਵੱਲੋਂ ਹੁੰਗਾਰਾ ਮਿਲਿਆ ਕੰਮ ਕਰਨ ਦੇ ਵਿੱਚ। ਸੋ ਆਈ ਆਲਵੇਜ਼ ਮੈਂ ਆਪਣੀ ਕਮਿਊਨਿਟੀ ਤੇ ਬਹੁਤ ਆਪਾਂ ਦੇ ਨਹੀਂ ਸਕਦੇ ਉਹਨਾਂ ਦਾ ਜੋ ਉਹਨਾਂ ਨੇ ਸਾਡੇ ਲਈ ਕੀਤਾ ਆ। ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਆਪਣੀ ਕਮਿਊਨਿਟੀ ਲਈ ਵੱਧ ਤੋਂ ਵੱਧ ਕੰਮ ਕਰੀਏ। ਰੀਅਲ ਸਟੇਟ ਤੋਂ ਪਹਿਲਾਂ ਸਿਡਨੀ ਸੀਗੇ, ਟੈਕਸੀ ਦਾ ਕੰਮ ਕੀਤਾ, ਇੱਥੇ ਬੜੇ ਲੋਕਾਂ ਨੇ ਉਹ ਕੰਮ ਕੀਤਾ ਭਾਜੀ। ਪਰ ਅੱਜ ਤੁਸੀਂ ਇੱਕ ਮੇਨ ਪਿਲਰ ਬਣ ਚੁੱਕੇ ਹੋ ਰੀਅਲ ਸਟੇਟ ਇੰਡਸਟਰੀ ਦੇ ਵਿੱਚ ਭਾਜੀ। ਸ਼ੁਰੂ ਦੇ ਵਿੱਚ ਕਿਹੜੇ ਤੁਸੀਂ ਸਟੈਪਸ ਲਏ ਜਿਹਦੇ ਕਰਕੇ ਤੁਹਾਨੂੰ ਲੱਗਿਆ ਕਿ ਯਾਰ ਰੀਅਲ ਸਟੇਟ ਇਜ਼ ਦੈਟ ਇੰਡਸਟਰੀ ਵੇਅਰ ਆਈ ਵਾਂਟ ਟੂ ਗੋ ਅਹੈਡ? ਭਾਈ ਮੈਂ ਉਦੋਂ ਵੀ ਮੈਂ ਡਰਾਈਵਿੰਗ ਕਰਦਾ ਸੀ ਆਪਣੇ 2018 ਵਿੱਚ ਵੀ। ਤਾਂ ਮਨ ਬਣਿਆ ਕਿ ਆਪਾਂ ਕੁਝ ਅਲੱਗ ਕਰੀਏ। ਤਾਂ ਉਹ ਰੀਅਲ ਸਟੇਟ ਦਾ ਸੀ ਕਿ ਹੋਰ ਤਾਂ ਮੈਂ ਕੋਈ ਇੰਨੀ ਜ਼ਿਆਦਾ ਨੌਲੇਜ ਨਹੀਂ, ਆਪਣੇ ਕਨੈਕਸ਼ਨ ਸੀ ਬਸ ਮੇਨਲੀ ਬ੍ਰਿਸਬੇਨ ਵਿੱਚ। ਤਾਂ ਮੈਂ ਪਾਰਟ ਟਾਈਮ ਸਟਾਰਟ ਕੀਤਾ ਸੀ 2018 ਦੇ ਵਿੱਚ। ਪਰ ਵਿਦਨ 2 ਮੰਥਸ ਮੈਨੂੰ ਪਤਾ ਲੱਗ ਗਿਆ ਸੀ ਕਿ ਜੌਬ ਪਾਰਟ ਟਾਈਮ ਨਹੀਂ ਹੈਗੀ। ਮੈਨੂੰ ਮੋਰ ਦੈਨ ਫੁੱਲ ਟਾਈਮ ਜੌਬ ਆ, ਮੈਨੂੰ ਫੁੱਲ ਟਾਈਮ ਹੀ ਕੰਮ ਕਰਨਾ ਪੈਣਾ। ਸੋ ਫਿਰ ਮੈਂ ਆਪਣੀ ਜਿਹੜੀ ਜੌਬ ਸੀ ਮੇਰੀ ਡਰਾਈਵਿੰਗ ਦੀ, ਉਹ ਮੈਂ ਛੱਡਤੀ ਸੀ। ਤਾਂ ਮੈਂ ਫੁੱਲ ਟਾਈਮ ਜੁਆਇਨ ਕਰ ਲਿਆ ਸੀ ਰੀਅਲ ਸਟੇਟ ਨੂੰ। ਤੇ ਉਸ ਤੋਂ ਬਾਅਦ ਚ ਮੈਂ 3-4 ਸਾਲ 5 ਸਾਲ ਮੈਂ ਕੰਮ ਕੀਤਾ। ਮੇਰੇ ਬੌਸ ਸੀ ਜਿਹੜੇ ਵਿਲਸਨ, ਉਹਨਾਂ ਨੇ ਕੰਮ ਕੀਤਾ, ਉਹਨਾਂ ਕੋਲ ਕਾਫੀ ਕੁਝ ਸਿੱਖਿਆ ਇੱਥੇ। ਤਾਂ ਫਿਰ ਫੈਮਿਲੀ ਦੇ ਨਾਲ ਸਲਾਹ ਕੀਤੀ ਕਿ ਆਪਣਾ ਕਿਉਂ ਨਾ ਕੀਤਾ ਜਾਵੇ ਕੰਮ ਕੁਛ।
ਤਾਂ it took 1 year to get a Revard franchise ਤੇ Revard ਦੀ ਵੀ ਕਾਫੀ ਹੈਲਪ ਸੀ। ਮੇਰੀ ਫੈਮਿਲੀ ਦੀ ਬਹੁਤ ਵੱਡੀ ਹੈਲਪ ਸੀ ਇਸ ਬਿਜ਼ਨਸ ਤੇ ਨੂੰ ਲੈਣ ਲਈ, ਤੇ ਅੱਜ ਵੀ ਮੇਰੀ ਫੈਮਿਲੀ ਮੇਰੇ ਨਾਲ ਹੀ ਕੰਮ ਕਰਦੀ ਆ। ਤੇ ਇਸ ਬਿਜ਼ਨਸ ਨੂੰ ਹੁਣ 3 ਸਾਲ ਹੋ ਗਏ ਕੰਪਲੀਟ, ਸੋ ਟੋਟਲ ਮੈਨੂੰ 8 ਸਾਲ ਹੋ ਗਏ ਆ ਇਸ ਇੰਡਸਟਰੀ ਦੇ ਵਿੱਚ। ਸੋ ਕਾਫੀ ਇੰਜੋਏ ਕਰੀਦਾ ਆ ਆਪਣੇ ਭੈਣ ਭਰਾਵਾਂ ਦੇ ਨਾਲ, ਜਿਹੜੇ ਸਾਡੇ ਨਾਲ ਕੰਮ ਵੀ ਕਰਦੇ ਨੇ, ਸਾਰੇ ਆਪਣੇ ਯਾਰ ਦੋਸਤ ਨੇ ਸਾਰੇ, ਤੇ ਕਾਫੀ ਮਜ਼ਾ ਆਉਂਦਾ ਕੰਮ ਕਰਨ ਦਾ। ਹੁਣ ਤੇ ਆਪਣੇ ਮਿਹਨਤ ਕਰੀਦੀ ਆ, ਆਪਣੀ ਕਮਿਊਨਿਟੀ ਦਾ ਵੀ ਥੈਂਕ ਯੂ ਕਰੀਦਾ, ਜਿਨ੍ਹਾਂ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ ਅੱਜ। ਭਾਜੀ ਤੁਸੀਂ ਗੱਲ ਕੀਤੀ ਫੈਮਿਲੀ ਦੀ, ਰਾਈਟ? ਨਾਓ ਆਈ ਹੈਵ ਸੀਨ ਯੋਰ ਫੈਮਿਲੀ ਹੇਅਰ, ਯੋਰ ਮਿਸਿਸ, ਯੋਰ ਡਾਟਰ। ਅੱਜ ਦੇ ਟਾਈਮ ਦੇ ਵਿੱਚ ਫੈਮਿਲੀ ਵੈਲਿਊਜ਼ ਜਾਂ ਫੈਮਿਲੀ ਦਾ ਨਾਲ ਰਹਿਣਾ ਇਹ ਕਿੰਨਾ ਜ਼ਰੂਰੀ ਹੈ? ਭਾਜੀ ਮੈਨੂੰ ਲੱਗਦਾ ਕਿ ਜੋ ਮੈਂ ਅੱਜ ਹੈਗਾ ਆ ਉਹ ਇਹਨਾਂ ਕਰਕੇ ਹੀ ਆ, ਆਪਣੀ ਫੈਮਿਲੀ ਕਰਕੇ ਹੀ। ਮੇਰੀ ਵਾਈਫ ਦੀ ਬਹੁਤ ਵੱਡੀ ਸਪੋਰਟ ਆ ਜਿੱਥੇ ਤੱਕ ਮੈਂ ਅੱਜ ਪਹੁੰਚਿਆ ਆ। ਤਾਂ ਹੁਣ ਗਾਂ ਬੱਚੇ ਜਿਹੜੇ ਆ, ਮੇਰੀ ਡਾਟਰ ਆ, ਸ਼ੀ ਇਜ਼ ਅ ਪਾਰਟ ਆਫ ਦ ਬਿਜ਼ਨਸ ਇਜ਼ ਵੈਲ। ਸੋ ਆਈ ਥਿੰਕ ਫੈਮਿਲੀ ਜਿਹੜਾ ਬਹੁਤ ਵੱਡਾ ਹਿੱਸਾ ਇਨਸਾਨ ਦੀ ਲਾਈਫ ਦੇ ਵਿੱਚ। ਤਾਂ ਮੈਂ ਆਪਣੇ ਆਪ ਨੂੰ ਬਹੁਤ ਕਰਮ ਵਾਲਾ ਮੰਨਦਾ ਕਿ ਮੈਨੂੰ ਮੇਰੀ ਵਾਈਫ, ਮੇਰੇ ਮਾਂ ਪਿਓ ਏਡੇ ਵਧੀਆ ਰੱਬ ਨੇ ਦਿੱਤੇ ਆ ਕਿ ਜੇ ਉਹ ਨਾ ਹੁੰਦੇ ਤਾਂ ਮੈਂ ਇੱਥੇ ਤੱਕ ਨਾ ਪਹੁੰਚਦਾ। ਦੈਟ ਇਜ਼ ਸੋ ਬਿਊਟੀਫੁਲ ਭਾਜੀ। ਕਈ ਵਾਰ ਕੀ ਹੁੰਦਾ ਹੈ ਕਿ ਅੱਜ ਕੱਲ੍ਹ ਦੀ ਭੱਜ ਦੌੜ ਦੇ ਵਿੱਚ ਨਾ ਅਸੀਂ ਬੜੇ ਰਿਸ਼ਤੇ ਨਾਤੇ ਭੁੱਲ ਜਾਂਦੇ ਹਾਂ, ਬਟ ਇਟਸ ਵੈਰੀ ਗ੍ਰੇਟ and really good to see a successful person like you to say things like that. So well done to you, sir. ਥੋੜਾ ਜਿਹਾ ਮੈਨੂੰ ਹੁਣ ਆਪਣੀ ਸਟਰਗਲ ਤੋਂ ਥੋੜਾ ਪਿੱਛੇ ਲੈ ਕੇ ਚੱਲੋ। ਮੈਂ ਪੰਜਾਬ ਤੋਂ ਆਇਆ, ਮੈਨੂੰ ਪਤਾ ਹੈ ਕਿ ਐਜ਼ ਅ ਮਾਈਗ੍ਰੈਂਟ ਸਾਨੂੰ ਕੀ ਇਸ਼ੂਜ਼ ਦਾ ਪ੍ਰੋਬਲਮ ਆਉਂਦੀਆਂ ਆ। ਤੁਸੀਂ ਮੈਨੂੰ ਆਪਣੇ ਨਜ਼ਰੀਏ ਨਾਲ ਦੱਸੋ ਕਿ ਐਜ਼ ਅ ਰੀਅਲ ਸਟੇਟ ਏਜੰਟ ਜਦੋਂ ਸ਼ੁਰੂ ਕੀਤਾ ਸੀਗਾ, ਅੱਜ ਤੁਸੀਂ ਪ੍ਰਿੰਸੀਪਲ ਹੋ ਆਪਣੇ ਰੇਵਾਰਡ ਦੇ ਆਫਿਸ ਦੇ, ਉਹ ਮੈਨੂੰ ਥੋੜੀ ਜਿਹੀ ਉਸ ਪ੍ਰੋਬਲਮਸ ਕੀ ਆਈਆਂ ਤੁਹਾਨੂੰ ਉਹਦੇ ਬਾਰੇ ਮੈਨੂੰ ਦੱਸੋ। ਨਵੇਂ ਆਏ ਸੀ ਸਿਡਨੀ ਦੇ ਵਿੱਚ, ਲੈਂਡ ਕੀਤੇ ਆ ਕੇ, ਤੇ ਉਦੋਂ ਤੇ 1.5 ਸਾਲ ਕੰਮ ਹੀ ਨਹੀਂ ਮਿਲਿਆ ਪਹਿਲਾਂ। ਤੇ ਜਦੋਂ ਕੰਮ ਮਿਲਿਆ ਤੇ $250 ਹਫ਼ਤੇ ਦਾ 7 ਦਿਨ 14 ਘੰਟੇ ਰੋਜ਼। ਤਾਂ ਵਧੀਆ ਲੈਸਨ ਲਰਨ ਕਰਨ ਨੂੰ ਮਿਲਿਆ ਉਦੋਂ। ਤੇ ਬੜੇ ਵਧੀਆ ਵੀ ਬੰਦੇ ਮਿਲੇ ਉਸ ਟਾਈਮ ਦੇ ਵਿੱਚ, ਤੇ ਬੜੇ ਜਿਹੜੇ ਸੀ ਜਿਨ੍ਹਾਂ ਨੇ ਮਤਲਬ ਯੂਜ਼ ਵੀ ਕਰਦੇ ਸੀ, ਕਈ ਬੰਦੇ ਉਹ ਵੀ ਮਿਲੇ। ਬਟ ਚਲੋ ਮੈਨੂੰ ਲੱਗਦਾ ਹਰ ਇੱਕ ਦੀ ਜਰਨੀ 'ਚ ਏਦਾਂ ਹੈਗਾ ਹੀ ਆ, ਜਿਹੜਾ ਵੀ ਬੰਦਾ ਆਪਣੇ ਜਿੱਥੋਂ ਵੀ ਇੱਥੇ ਆਸਟ੍ਰੇਲੀਆ 'ਚ ਆਇਆ ਆ, ਕੋਈ ਚੰਗੇ ਬੰਦੇ ਵੀ ਮਿਲਦੇ ਆ ਤੇ ਕੁਝ ਉਹੋ ਜਿਹੇ ਬੰਦੇ ਵੀ ਮਿਲਦੇ ਆ ਜਿਹੜੇ ਤੁਹਾਡੀ ਸਪੋਰਟ ਨਹੀਂ ਕਰਦੇ। ਬਟ ਇਹ ਜਰਨੀ ਹੈ ਭਾਜੀ। ਮੈਂ ਹੋਸਟਲ 'ਚ ਹੀ ਪੜ੍ਹਿਆ, ਮੈਂ ਬੋਰਡਿੰਗ ਸਕੂਲ 'ਚ ਪੜ੍ਹਿਆ, ਸੋ ਮੈਨੂੰ ਇਕੱਲੇ ਰਹਿਣ ਦੀ ਆਦਤ ਸੀ। ਤੇ ਆਪਾਂ ਨੂੰ ਕੋਈ ਲੱਗਾ ਹੀ ਨਹੀਂ ਏਦਾਂ ਦਾ ਕਿ ਆਪਾਂ ਬਾਹਰ ਆਏ ਆ, ਕਿਉਂ ਸ਼ੁਰੂ ਤੋਂ ਅਸੀਂ ਇਕੱਲੇ ਰਹਿੰਦੇ ਰਹੇ ਆ ਜੋ 5ਵੀਂ ਤੋਂ ਨਿਕਲੇ ਘਰੋਂ। ਤੇ ਉਸ ਤੋਂ ਬਾਅਦ 'ਚ ਏਦਾਂ ਕੰਮ ਚੱਲਦਾ ਗਿਆ ਜੀ। ਚਲੋ ਘਰ-ਬਾਰ ਵੀ ਲੈ ਲਏ, ਤਾਂ ਫਿਰ ਰੀਅਲ ਸਟੇਟ ਦਾ ਮੌਕਾ ਮਿਲਿਆ ਕੰਮ ਕਰਨ ਦਾ। ਸੋ ਰੀਅਲ ਸਟੇਟ ਦੇ ਵਿੱਚ ਮੈਨੂੰ ਇਹ ਲੱਗਾ ਕਿ ਜਿੱਦਾਂ ਮੁੰਡਿਆਂ ਨਾਲ ਵੀ ਗੱਲਬਾਤ ਹੁੰਦੀ ਆ ਰੋਜ਼, ਵੀ ਆਈ ਥਿੰਕ ਕੰਸਿਸਟੈਂਟ ਹੋਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਵੀ ਜਿਹੜਾ ਆਪਾਂ ਫੋਕਸ ਕਰੀਏ ਆਪਣੇ ਆਪ ਨੂੰ ਕਿ ਜਿਹੜਾ ਮਤਲਬ ਐਵਰੀ ਵੀਕ ਆਪਾਂ ਸੇਮ ਕੰਮ ਕਰਨ ਡਏ ਆ। ਮਤਲਬ ਇਹਦੇ ਵਿੱਚ ਉਹ ਮਤਲਬ ਇਹ ਨਹੀਂ ਹੈਗਾ ਵੀ ਬੰਦੇ ਦਾ ਤੁੱਕਾ ਲੱਗ ਜਾਂਦਾ ਹੈ ਜੀ, ਵੀ ਥੋੜਾ ਜਿਹਾ ਤੁਹਾਨੂੰ ਮੋਸਟਲੀ ਕੰਸਿਸਟੈਂਟ ਰਹਿਣਾ ਪੈਂਦਾ। ਕਿਉਂਕਿ ਅਸੀਂ ਇੰਡੀਅਨ, ਸਾਡਾ ਚਿਹਰਾ ਪੰਜਾਬੀ ਆ, ਤੇ ਆਪਣੇ ਕੋਲ ਕਾਫੀ ਕਾਲਾਂ ਆਉਂਦੀਆਂ ਭਾਈ ਵੀ ਮੈਂ ਜੁਆਇਨ ਕਰਨਾ ਆ, ਤੇ ਜਿਹਨੇ ਸਾਨੂੰ ਮੌਕਾ ਦਿੱਤਾ ਸੀ, ਸਾਡਾ ਵੀ ਫਰਜ਼ ਬਣਦਾ ਵੀ ਆਪਾਂ ਕਿਸੇ ਨੂੰ ਮੌਕਾ ਦਈਏ। ਪਰ ਆਪਾਂ ਪਹਿਲਾਂ ਗੱਲਬਾਤ ਕਰ ਲਈਦੀ ਹੈ ਕਿ ਐਡਾ ਸੌਖਾ ਕੰਮ ਨਹੀਂ ਹੈਗਾ। ਬਾਹਰੋਂ ਸ਼ਾਨ ਬਾਣ ਇਹਦੀ ਬਹੁਤ ਵਧੀਆ ਲੱਗਦੀ ਆ, ਗੱਡੀਆਂ ਪੈਂਟ ਕੋਟ ਸੋਹਣੇ ਲੱਗਦੇ ਆ, ਪਰ ਇੰਨਾ ਸੌਖਾ ਕੰਮ ਨਹੀਂ ਹੈ। ਜੇ ਸੌਖਾ ਹੁੰਦਾ ਤੇ ਸਾਰੇ ਕਰ ਲੈਂਦੇ। ਜੀ। ਬਾਕੀ ਥੋੜੀ ਲੱਕ ਦੀ ਵੀ ਗੱਲ ਹੈਗੀ ਭਾਜੀ, ਕਈ ਬੰਦੇ ਲੱਕੀ ਆ। ਅਸੀਂ ਆਪਣੇ ਆਪ ਨੂੰ ਵੀ ਵਾਹਿਗੁਰੂ ਅੱਗੇ ਸ਼ੁਕਰਾਨਾ ਕਰੀਦਾ ਕਿ ਉਹਨੇ ਜੋ ਮੰਗਿਆ ਉਹਨੇ ਦੇ ਦਿੱਤਾ, ਤੇ ਅਸੀਂ ਬਹੁਤ ਲੱਕੀ ਹਾਂ। ਆਹ ਗੱਲ ਮੈਂ ਰਿਲੇਟ ਕਰਦਾ ਆ ਕਿ ਤੁਸੀਂ ਕਹਿੰਦੇ ਹੋ ਕਿ ਇਹ ਇੰਡਸਟਰੀ ਬਹੁਤ ਸੌਖੀ ਨਹੀਂ ਹੈਗੀ, ਰਾਈਟ? ਬਹੁਤ ਸਾਰੇ ਏਜੰਟ ਪਹਿਲੇ ਸਾਲ ਦੇ ਵਿੱਚ ਆਉਂਦੇ ਆ, ਪਹਿਲੇ 6 ਮਹੀਨੇ ਸਾਲ ਦੇ ਵਿੱਚ ਹੀ ਗਾਇਬ ਹੋ ਜਾਂਦੇ ਆ। ਤੁਸੀਂ ਦੇਖਿਓ ਨਾ, ਰੇਸ਼ੋ ਇਜ਼ ਕ੍ਰੇਜ਼ੀ, ਜਿਹੜੀ ਰੇਸ਼ੋ ਆ ਬਹੁਤ ਹਾਈ ਆ, ਰਾਈਟ? ਇਹ ਭਾਜੀ ਇਹ ਇਦਾਂ ਕਿਉਂ ਹੁੰਦਾ ਆ? ਮੈਨੂੰ ਲੱਗਦਾ ਇਹ ਆਪਣੀ ਕਮਿਊਨਿਟੀ ਦਾ ਵਿੱਚ ਜ਼ਿਆਦਾ ਆ, ਮੈਨੂੰ ਲੱਗਦਾ, ਕਿਉਂਕਿ ਸਾਡਾ ਮਿਲਵਰਤਨ ਜ਼ਿਆਦਾ ਪੰਜਾਬੀ ਕਮਿਊਨਿਟੀ 'ਚ ਮੈਨੂੰ ਤਾਂ ਲੱਗਦਾ ਹੋਏਗਾ, ਮੇਬੀ
ਪਰ ਮੈਨੂੰ ਲੱਗਦਾ ਕਿ ਸਾਡੇ ਤਾਂ ਹਰ ਇੱਕ ਬੰਦੇ ਨੇ ਲਾਇਸੈਂਸ ਆਈ ਥਿੰਕ ਲਿਆ ਆ ਰੀਅਲ estate ਦਾ। ਪਰ ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ। ਇਹਦੇ ਨਾਲ ਦਾ ਕੰਮ ਵੀ ਨਹੀਂ ਹੈਗਾ ਭਾਈ ਕੋਈ। ਆ ਮੈਂ ਤੇ ਮੁੰਡਿਆਂ ਨਾਲ ਵੀ ਕਈ ਵਾਰੀ ਆਪਣਾ ਗੱਲ ਯਾਰਾਂ ਦੋਸਤਾਂ ਨਾਲ ਵੀ ਕਰੀਦੀ ਆ, ਵੀ ਮੇਕ ਮੋਰ ਮਨੀ ਦੈਨ ਡਾਕਟਰਸ। ਓ ਜੀ। ਬਟ ਉਹਦੇ ਪਿੱਛੇ ਜਿਹੜੀ ਮਿਹਨਤ ਆ ਉਹ ਬਹੁਤ ਹਾਰਡ ਆ। ਬੇਸਿਕਲੀ ਜਦੋਂ ਬੰਦਾ ਜੁਆਇਨ ਕਰਦਾ ਉਹਨੂੰ ਲੱਗਦਾ ਕਿ ਮੈਂ ਕੰਮ ਕਰ ਲੈਣਾ, ਇਟਸ ਈਜ਼ੀ, ਮੈਨੂੰ 4 ਬੰਦੇ ਜਾਣਦੇ ਆ। ਪਰ ਇਹ ਬੰਦੇ ਜਿਹੜੇ ਜਾਣਦੇ ਆ, ਕੱਲਾ ਕੰਮ ਉਹਨਾਂ ਤੋਂ ਨਹੀਂ ਆਉਣਾ। ਹਾਂਜੀ, ਉਹਨਾਂ ਤੋਂ ਵੀ ਆਉਂਦਾ ਕੰਮ ਤੁਹਾਡੇ ਰੈਫਰੈਂਸ ਤੋਂ, ਬਟ ਜਿਹੜੇ ਇਹਦੇ ਪਿੱਛੇ ਟ੍ਰੇਨਿੰਗ ਸਕੈਜੂਅਲਸ ਨੇ, ਕੰਸਿਸਟੈਂਸੀ ਆ, ਕਾਲਾਂ ਕਰਨੀਆਂ, ਡੋਰ ਨੌਕ ਕਰਨੇ, ਉਹ ਕੰਸਿਸਟੈਂਟ ਬੰਦਾ ਕਰੂਗਾ ਤਾਂ ਫੇਰ ਹੀ ਉਹ 'ਚ ਕਾਮਯਾਬੀ ਮਿਲਦੀ ਆ। ਜਿਹੜਾ ਤੁਸੀਂ ਅੱਜ ਕੰਮ ਕਰਦੇ ਜੇ ਰੀਅਲ estate ਦੇ ਵਿੱਚ, ਉਹ ਤੁਹਾਨੂੰ 6 ਮਹੀਨੇ ਬਾਅਦ ਉਹਦਾ ਰਿਜ਼ਲਟ ਆਉਣਾ। ਜਾਂ ਜਿਹੜਾ ਤੁਸੀਂ 6 ਮਹੀਨੇ ਕਰਦੇ ਜੇ ਕੰਮ, ਉਹਦਾ ਤੁਹਾਨੂੰ ਅਗਲੇ ਸਾਲ ਰਿਜ਼ਲਟ ਆਉਣਾ। ਮੋਸਟਲੀ ਕਰਦੇ ਕੀ ਹੈ ਕਿ ਬੰਦੇ ਆਪਣੇ ਕੰਮ ਕਰਦੇ 6 ਮਹੀਨੇ, ਰਿਜ਼ਲਟ ਨਹੀਂ ਆਉਂਦਾ, ਉਹ ਜਦੋਂ ਆਉਣਾ ਸ਼ੁਰੂ ਹੁੰਦਾ ਉਹ ਤੋਂ ਪਹਿਲਾਂ ਹੀ ਛੱਡ ਜਾਂਦੇ ਨੇ। ਸੋ ਇਹ 'ਚ ਲੱਗੇ ਰਹਿਣਾ ਪੈਂਦਾ। ਸੋ ਬੇਸਿਕਲੀ ਮੈਂ ਇਹੀ ਐਡਵਾਈਸ ਕਰੂੰਗਾ, ਜਿਹਨੇ ਵੀ ਰੀਅਲ estate ਜੁਆਇਨ ਕਰਨੀ ਹੈ, ਤੁਹਾਡੇ ਕੋਲ ਬੈਕਅਪ ਚਾਹੀਦਾ ਆ। 6 ਮਹੀਨੇ, ਸਾਲ, 2 ਸਾਲ ਇਹਦੇ ਵਿੱਚ ਹਾਰਡ ਵਰਕ ਕਰੋ ਤੇ ਆਈ ਥਿੰਕ ਇਹਦੇ ਨਾਲ ਦਾ ਕੰਮ ਨਹੀਂ ਹੈਗਾ ਭਾਜੀ। ਕਰਨਾ ਚਾਹੀਦਾ, ਜ਼ਰੂਰੀ ਕਰਨਾ ਚਾਹੀਦਾ। ਪਰ ਇਹ ਜੌਬ ਜਿਹੜੀ ਹਰ ਇੱਕ ਲਈ ਬਣੀ ਵੀ ਨਹੀਂ ਹੈ, ਜੀ ਕਿਉਂਕਿ ਹਰ ਇੱਕ ਬੰਦਾ ਕਰ ਨਹੀਂ ਸਕਦਾ। ਇਟਸ ਮੋਰ ਦੈਨ ਫੁੱਲ ਟਾਈਮ ਜੌਬ। ਸਵੇਰੇ 7 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਫੋਨ ਹੀ ਖੜਕੀ ਜਾਂਦੇ ਆ ਤੇ ਜੀ। ਲੱਗੇ ਰਹੀਦਾ। ਤੁਸੀਂ ਆਪਣਾ ਉਹ ਪਹਿਲੇ 6 ਮਹੀਨਿਆਂ ਬਾਰੇ ਦੱਸੋ, ਜਦ ਤੁਸੀਂ ਰੀਅਲ estate ਏਜੰਟ ਬਣੇ ਸੀਗੇ, ਰਾਈਟ? ਆਈ ਨੋ ਇਟ ਮਸਟ ਬੀ ਵੈਰੀ ਹਾਰਡ। ਕਿਹੜਾ ਚੀਜ਼ ਤੁਹਾਨੂੰ ਟਫ ਲੱਗਦੀ ਸੀ? ਡੋਰ ਨੌਕਿੰਗ ਹੋ ਗਈ, ਕੋਲਡ ਕਾਲਿੰਗ ਹੋ ਗਈ? ਭਾਈ ਹਰ ਇੱਕ ਦਾ ਆਪਣਾ ਆਪਣਾ ਸੁਭਾਅ ਆ। ਸਾਡੇ ਕੋਲ ਕਈ ਮੁੰਡੇ ਹੈਗੇ ਨੇ, ਉਹਨਾਂ ਨੂੰ ਕਾਲਿੰਗ ਵਧੀਆ ਲੱਗਦੀ, ਕਈ ਨਾਲ ਡੋਰ ਨੌਕਿੰਗ ਵਧੀਆ ਲੱਗਦੀ ਹੈ। ਤੁਸੀਂ ਆਪਣੇ ਬਾਰੇ ਦੱਸੋ ਮੈਨੂੰ। ਮੇਰੇ ਬਾਰੇ ਮੈਨੂੰ ਕਾਲਿੰਗ ਬਹੁਤ ਟਫ ਲੱਗਦੀ ਸੀ। ਅੱਛਾ। ਮੈਨੂੰ ਐ ਲੱਗਦਾ ਸੀ ਜਿੱਦਾਂ, ਕਿਉਂਕਿ ਆਪਣਾ ਐਕਸੈਂਟ ਥੋੜਾ ਜਿਹਾ ਇਦਾਂ ਦਾ ਹੀ ਆ ਜੀ, ਤੇ ਐ ਲੱਗਦਾ ਯਾਰ ਅੱਗੋਂ ਕਿਤੇ ਗੋਰਾ ਕੋਈ ਗਾਲਾਂ ਹੀ ਨਾ ਕੱਢੇ। ਡਰ ਲੱਗਦਾ ਹੈ। ਸਹੀ ਗੱਲ ਹੈ। ਡੋਰ ਨੌਕ ਤੇ ਨਿਕਲ ਜਾਈਦਾ ਹੈ ਜੀ। ਉੱਥੇ ਵੀ ਥੋੜਾ ਜਿਹਾ ਲੱਗਦਾ ਸੀ, ਪਰ ਉੱਥੇ ਫੇਰ ਵੀ ਥੋੜਾ ਜਿਹਾ ਬੰਦਾ ਫੇਸ ਟੂ ਫੇਸ ਕਨਵਿੰਸ ਕਰ ਲੈਂਦਾ ਹੈ ਅਗਲੇ ਬੰਦੇ ਨੂੰ ਜੀ। ਪਰ ਮੇਰਾ ਰੱਬ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਭਾਈ, ਆਪਣੇ ਬੰਦੇ 4 ਜਾਣਦੇ ਸੀ ਬ੍ਰਿਸਬਨ 'ਚ। ਓਕੇ। ਤੇ ਉਹਨਾਂ ਨੇ ਬਹੁਤ ਸਾਥ ਦਿੱਤਾ। ਸੋ ਮੇਰਾ ਕੰਮ ਵੀ ਜ਼ਿਆਦਾ ਬਹੁਤ ਭਾਈ ਰੈਫਰੈਂਸ ਦਾ ਬਹੁਤ ਕੰਮ ਆ। ਜੀ। ਕਿਉਂਕਿ ਅਸੀਂ ਓਨੈਸਟਲੀ ਕੰਮ ਕਰੀਦਾ ਆ। ਠੀਕ ਆ, ਵੀ ਆਰ ਮੇਕਿੰਗ ਮਨੀ, ਬਟ ਆਪਾਂ ਐਡਵਾਈਸ ਵੀ ਅਗਲੇ ਨੂੰ ਇਹੀ ਕਰੀਦੀ ਹੈ ਕਿ ਵਾਟਸ ਆਰ ਰਾਈਟ, ਵਾਟਸ ਰੋਂਗ। ਭਾਈ ਜਿੱਦਾਂ ਤੁਸੀਂ ਇੱਕ ਸੇਲਸ ਪਰਸਨ ਸੀਗੇ ਪਹਿਲਾਂ, ਰਾਈਟ? ਸੇਲਸ ਪਰਸਨ ਤੁਸੀਂ ਅੱਜ ਪ੍ਰਿੰਸੀਪਲ ਬਣ ਚੁੱਕੇ, ਤੁਹਾਡਾ ਆਪਣਾ ਆਫਿਸ ਹੈ ਭਾਜੀ। ਉਹ ਜਿਹੜੀ ਉਹ ਜਰਨੀ ਦੇ ਵਿੱਚ ਸੀਗਾ, ਓਬਵੀਅਸਲੀ ਇੱਕ ਸ਼ੁਰੂ ਦੇ ਵਿੱਚ ਇੱਕ ਮਾਈਂਡਸੈਟ ਡਿਫਰੈਂਟ ਹੁੰਦਾ ਆ। ਅੱਜ ਤੁਹਾਡਾ ਮਾਈਂਡਸੈਟ ਕੀ ਹੈ? ਭਾਈ ਮੈਂ ਜਦੋਂ ਡਿਸਾਈਡ ਕੀਤਾ ਸੀ ਨਾ ਵੀ ਆਪਾਂ ਆਪਣਾ ਬਿਜ਼ਨਸ ਖੋਲਣਾ ਆ, ਓਬਵੀਅਸਲੀ ਉਹ ਮੈਂ ਇਕੱਲਾ ਨਹੀਂ ਖੋਲ ਸਕਦਾ, ਕਿਉਂਕਿ ਬਹੁਤ ਟਫ ਆ। ਕਿਉਂਕਿ ਰੀਅਲ estate ਦੇ ਵਿੱਚ ਇੰਨੀ ਕੰਪਲਾਇੰਸ ਆ, ਇੰਨਾ ਆਡਿਟ ਆ, ਹੁਣ ਇੰਨਾ ਟਫ ਹੋ ਗਿਆ। ਹੋਰ ਇਹਨਾਂ ਨੇ ਐਂਟੀ ਮਨੀ ਲਾਂਡਰਿੰਗ ਲੈਣ ਦੀ ਆ, ਉਹਦੇ ਵਿੱਚ ਬਹੁਤ ਇਹਨਾਂ ਨੇ ਟਫ ਕਰਤਾ। ਮੈਨੂੰ ਲੱਗਦਾ ਮੈਂ ਇਕੱਲਾ ਨਹੀਂ ਸੀ ਕਰ ਸਕਦਾ, ਮੇਰੀ ਵਾਈਫ ਦੀ ਨਾਲ ਹੈਲਪ ਸੀ, ਨਾਲ ਹੁਣ ਚਲੋ ਬੱਚੇ ਆ, ਤੇ ਉਹਨਾਂ ਕਰਕੇ ਚਲੋ ਆਪਣਾ ਬਿਜ਼ਨਸ ਸਕਸੈਸਫੁਲ ਹੋਇਆ ਇੱਥੇ। ਮਾਈਂਡਸੈਟ ਇਹ ਹੈ ਕਿ ਮੇਰੇ ਯਾਰ ਦੋਸਤ ਵੀ ਮੇਰੇ ਨਾਲ ਕੰਮ ਕਰਦੇ ਇਸੇ ਆਫਿਸ 'ਚ, ਤੇ ਆਪਾਂ ਚਾਹੁੰਦੇ ਆ ਕਿ ਅਸੀਂ ਸਾਰੇ ਭੈਣ ਭਰਾ ਆਪਾਂ ਇੱਕੋ ਲੈਵਲ ਤੇ ਹੋਈਏ ਤੇ ਆਪਾਂ ਇਸ ਬਿਜ਼ਨਸ ਨੂੰ ਹੋਰ ਜ਼ਿਆਦਾ ਗਰੋ ਕਰੀਏ ਤੇ ਆਪਾਂ ਸਾਰੇ ਇਕੱਠੇ ਇੱਕ ਦੂਜੇ ਨਾਲ ਰਲ ਕੇ ਕੰਮ ਕਰੀਏ ਹੋਰ, ਤੇ ਉਸ ਤੋਂ ਗਾਂ ਹੋਰ ਵਧੀਆ। ਕਿਉਂਕਿ ਆਪਾਂ ਦੇਖੀਦੇ ਹੋਰ ਵੀ ਇੱਥੇ ਰੇਵੈਟ ਦੇ ਆਫਿਸ, ਉਹਨਾਂ ਦੇ ਵੱਡੇ ਗਰੁੱਪ ਨੇ। ਸੋ ਮੈਂ ਵੀ ਚਾਹੁੰਦਾ ਕਿ ਆਪਣਾ ਇਕੱਲਾ ਤੇ ਮੈਂ ਕਰ ਨਹੀਂ ਸਕਦਾ, ਇਹ ਯਾਰ ਦੋਸਤਾਂ ਦੇ ਨਾਲ ਆ ਜਿਹੜੇ ਆਪਣੇ ਨਾਲ ਕੰਮ ਕਰ ਰਹੇ ਇਸ ਵੇਲੇ, ਉਹਨਾਂ ਨਾਲ ਰਲ ਕੇ ਸਾਰਾ ਕੰਮ ਇਹ ਵੱਡਾ ਹੋਣਾ। ਬੜੀ ਸੋਹਣੀ ਗੱਲ ਭਾਈ ਤੁਸੀਂ ਕਹੀ ਹੈ। ਮੈਂ ਤਾਂ ਆਲਵੇਜ਼ ਇਹ ਗੱਲ ਦਾ ਬੜਾ ਵੱਡਾ ਉਪਾਸ਼ਕ ਹਾਂ। ਮੈਂ ਇਹ ਗੱਲ ਕਰਦਾ ਹਾਂ ਕਿ ਇਟਸ ਅ ਟੀਮ ਵਰਕ। ਐਨੀਥਿੰਗ ਯੂ ਡੂ, ਇਫ ਯੂ ਹੈਵ ਅ ਗ੍ਰੇਟ ਟੀਮ, ਯੂ ਵਿਲ ਬੀ ਸਕਸੈਸਫੁਲ। ਨਾਓ ਜਦੋਂ ਤੁਸੀਂ ਇੱਕ ਮੂਮੈਂਟ ਆਉਂਦੀ ਹੈ ਨਾ ਭਾਈ ਜ਼ਿੰਦਗੀ ਦੇ ਵਿੱਚ, ਰਾਈਟ? ਉਹ ਮੂਮੈਂਟ ਤੁਸੀਂ ਕਹਿੰਦੇ ਹੋ ਕਿ ਯਾਰ ਸੇਲਸ ਪਰਸਨ, ਪ੍ਰਿੰਸੀਪਲ, ਰਾਈਟ? ਇਨ ਦ ਮਿਡਲ ਦੇਰ ਇਜ਼ ਅ ਮੂਮੈਂਟ ਵੈਨ ਯੂ ਹੈਵ ਥੋਟ ਟੂ ਯੋਰਸੈਲਫ। ਕਿਹੜੀ ਕੋਈ ਇੱਕ ਦਿਨ ਹੋਊਗਾ ਜਾਂ ਕੋਈ ਹਫਤਾ ਹੋਊਗਾ ਜਾਂ ਮਹੀਨਾ ਹੋਊਗਾ ਜਾਂ ਕੋਈ ਇੱਦਾਂ ਦੀ ਕੋਈ ਡੀਲ ਹੋਊਗੀ ਜਿਹੜੀ ਤੁਸੀਂ ਕੀਤੀ ਹੋਵੇ, ਤੁਹਾਨੂੰ ਲੱਗਿਆ ਹੋਵੇ ਕਿ ਯਾਰ ਲੱਗਦਾ ਆ ਕਿ ਹੁਣ ਮੇਰੀ ਗੱਲ ਬਣ ਜੂਗੀ ਰੀਅਲ estate ਦੇ ਵਿੱਚ? ਮੇਰੀ ਡੀਲਾਂ ਤੇ ਮੈਨੂੰ ਯਾਦ ਨਹੀਂ ਭਾਜੀ, ਪਰ ਮੈਨੂੰ ਫਸਟ ਪ੍ਰਾਪਰਟੀ ਯਾਦ ਆ। ਜਿਹੜੀ ਮੈਨੂੰ ਫਸਟ ਪ੍ਰਾਪਰਟੀ ਦਿੱਤੀ ਉਹ ਮੁੰਡਾ ਤੁਹਾਡੇ ਮੈਲਬਨ ਹੀ ਰਹਿੰਦਾ, ਗੁਰਪ੍ਰੀਤ। ਹਾਂਜੀ। ਗੁਰਪ੍ਰੀਤ ਸੰਧੂ। ਹਾਂਜੀ।
ਉਹਦਾ ਘਰ ਸੀ ਪਹਿਲਾਂ ਜਿਹੜਾ ਉਹਨੇ ਦਿੱਤਾ ਸੀ ਪਹਿਲੀ ਇੱਥੇ ਇੱਥੇ ਬ੍ਰਿਸਬੇਨ ਦੇ ਵਿੱਚ। ਬ੍ਰਿਸਬੇਨ ਓਕੇ ਹਾਂ ਤੇ ਉਹ 3.5 ਲੱਖ ਦਾ ਘਰ ਸੀ ਉਹਨਾਂ ਦਿਨਾਂ 'ਚ। ਓਕੇ ਤੇ ਉਹ ਕਹਿੰਦਾ ਵੀ ਚਲੋ ਮੈਂ ਦੇ ਦੇਣਾ ਭਾਈ ਤੁਹਾਨੂੰ ਕਰ। ਤੇ ਉਹ ਬਸ ਉਹ ਮੇਰੀ ਫਸਟ ਲਿਸਟਿੰਗ ਸੀ। ਉਤੋਂ ਗਾਂ ਜਿਉਂ ਫਿਰ ਚੱਲਦਾ ਰਿਹਾ ਫਿਰ ਗਾਂ ਦੀ ਗਾਂ ਲੋਕਾਂ ਨੇ ਵੇਖਣਾ ਸ਼ੁਰੂ ਕਰਤਾ ਵੀ ਇਹ ਬੰਦੇ ਰੀਅਲ ਸਟੇਟ 'ਚ ਕੰਮ ਕਰਦੇ। ਅਸੀਂ ਪਹਿਲਾਂ ਕਰਦੇ ਸੀ ਨਾ ਈਵੈਂਟਸ ਦਾ ਕੰਮ, ਓਕੇ ਓਕੇ ਤੇ ਉਹ ਲੋਕਾਂ ਦਾ ਨਜ਼ਰੀਆ ਜਿਹਾ ਬਣਿਆ ਸੀ ਕਿ ਇਹ ਬੰਦੇ ਈਵੈਂਟ ਕਰਦੇ ਆ। ਹੌਲੀ ਹੌਲੀ ਉਹ ਨਜ਼ਰੀਆ ਜਿਹਾ ਚੇਂਜ ਕੀਤਾ ਫਿਰ। ਹਾਂ ਸਹੀ ਕਿ ਹੈ। ਨਹੀਂ ਇਹ ਯਾਰ ਹੁਣ ਰੀਅਲ ਸਟੇਟ ਦਾ ਕੰਮ ਕਰਦੇ। ਇਹ ਭਾਜੀ ਇਹ ਬਿਜ਼ਨਸ ਬੜਾ ਸੀਰੀਅਸ ਬਿਜ਼ਨਸ ਹੈ ਰਾਈਟ। ਹਾਂਜੀ ਇਹ ਇਦਾਂ ਨਹੀਂ ਹੈਗਾ ਕਿ ਯਾਰ ਇੱਕ ਇਵੈਂਟ ਕਰਨਾ ਚਲੋ ਉਹਦੇ ਵਿੱਚ ਫਿਰ ਥੋੜੇ ਨੱਚਣਾ ਟੱਪਣਾ ਹੋ ਜਾਂਦਾ ਆ। ਜਿਹੜਾ ਰੀਅਲ ਸਟੇਟ ਕਿਸੇ ਦਾ ਇੱਕ ਐਸੈਟ ਆ ਸਭ ਨਾਲੋਂ ਵੱਡਾ ਰਾਈਟ। ਹਾਂਜੀ ਭਾਜੀ ਉਹ ਮੈਨੂੰ ਥੋੜੇ ਉਹਦਾ ਟਰਸਟ ਬਾਰੇ ਦੱਸੋ ਕਿ ਜਿੱਦਾਂ ਤੁਸੀਂ ਇਵੈਂਟ ਕੀਤੇ ਉਸ ਤੋਂ ਸਵਿਚ ਕੀਤਾ, ਫਿਰ ਟਰਸਟ ਕਿੱਦਾਂ ਤੁਸੀਂ ਬਿਲਡ ਕੀਤਾ ਲੋਕਾਂ ਨਾਲ? ਟਰਸਟ ਭਾਈ ਜਿੱਦਾਂ ਆਪਣੇ ਕਨੈਕਸ਼ਨ ਹੀ ਪਹਿਲਾਂ ਚਲੋ ਛੋਟੀ ਜਿਹੀ ਕਮਿਊਨਿਟੀ ਸੀ ਬ੍ਰਿਸਬੇਨ ਦੀ, ਸੋ ਆਪਣੇ ਕਾਫੀ ਕਨੈਕਸ਼ਨ ਸੀ ਇੱਥੇ। ਤੇ ਆਪਾਂ ਸ਼ੁਰੂ ਤੋਂ ਹੀ ਭਾਈ ਜਦੋਂ ਈਵੈਂਟਸ ਦਾ ਵੀ ਕੰਮ ਕਰਦੇ ਰਹੇ ਆ, ਸਾਰਿਆਂ ਨੂੰ ਪਤਾ ਇੱਥੇ ਅਸੀਂ ਬਹੁਤ ਓਨੈਸਟ ਤਰੀਕੇ ਨਾਲ ਚੱਲਦੇ ਰਹੇ ਆ। ਭਾਵੇਂ ਵੱਡਾ ਆ ਭਾਵੇਂ ਛੋਟਾ ਆ, ਹਰ ਇੱਕ ਦੀ ਰਿਸਪੈਕਟ ਕਰੀਦੀ ਆ। ਤੇ ਉੱਥੋਂ ਹੀ ਲੋਕਾਂ ਦੇ ਹੌਲੀ ਹੌਲੀ ਉੱਥੋਂ ਹੀ ਟਰਸਟ ਭਾਈ ਬਣਦਾ ਸ਼ੁਰੂ ਹੋ ਗਿਆ ਕਿ ਵੀ ਹਾਂ ਯਾਰ ਬੰਦੇ ਠੀਕ ਨੇ, ਇਜ਼ਤਮਾਨ ਕਰਦੇ ਹਰ ਇੱਕ ਦਾ। ਜੀ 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 ਤੇ ਬਾਕੀ ਰਹੀ ਪ੍ਰਾਪਰਟੀ ਦੀ ਗੱਲ ਭਾਜੀ, ਉਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਈਵੈਂਟਸ ਅਲੱਗ ਚੀਜ਼ ਹੀ ਜਿਹੜੀ $1 ਮਿਲੀਅਨ ਦੀ ਪ੍ਰਾਪਰਟੀ ਕਿਸੇ ਦਾ ਐਸੈਟ ਸੈਲ ਕਰਨਾ, ਦੈਟਸ ਅ ਬਿਗ ਟਰਸਟ। ਹਾਂਜੀ ਉਹ ਫਿਰ ਹੌਲੀ ਹੌਲੀ ਤੁਹਾਡੇ ਕੋਲ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਜਦੋਂ ਆਪਣਾ ਤੁਸੀਂ ਲਰਨ ਕਰਦੇ ਜੇ। ਜੀ ਤੇ ਜਦੋਂ ਅਸੀਂ ਕੰਮ ਸਟਾਰਟ ਕੀਤਾ ਸੀ, ਸਾਡਾ ਜਿਹੜਾ ਬੌਸ ਸੀ ਅਸੀਂ ਉਹ ਤੋਂ ਹੀ ਕੰਮ ਸਿੱਖੇ ਆ ਕਿੱਦਾਂ ਕੰਮ ਕਰਦੇ ਨੇ। ਤੇ ਮੈਂ ਤਾਂ ਆਲ ਥੈਂਕ ਟੂ ਹਿਮ ਕਿ ਜਿਨ੍ਹਾਂ ਨੇ ਸਾਨੂੰ ਕੰਮ ਸਿਖਾਇਆ। ਸੋ ਹੁਣ ਜਿੱਦਾਂ ਭਾਜੀ ਤੁਸੀਂ ਪੰਜਾਬੋਂ ਆਏ, ਪੰਜਾਬੀ ਤੁਹਾਡੀ ਬੋਲੀ, ਅੰਗਰੇਜ਼ੀ ਉਨੀ ਕੋਈ ਆਪਾਂ ਨੂੰ ਪਹਿਲਾਂ ਆਉਂਦੀ ਹੈ ਸ਼ੁਰੂ ਦੇ ਵਿੱਚ ਰਾਈਟ। ਕੀ ਭਾਜੀ ਇਹ ਬਿਜ਼ਨਸ ਦੇ ਵਿੱਚ ਸਕਸੈਸਫੁਲ ਹੋਣ ਵਾਸਤੇ ਸਾਨੂੰ ਅੰਗਰੇਜ਼ੀ ਪੂਰੀ ਆਉਣੀ ਚਾਹੀਦੀ ਹੈ, ਜਾਂ ਕਿਹੜਾ ਕੋਈ ਵੀ ਬੰਦਾ ਜਿਹਦੇ ਵਿੱਚ ਹਾਰਡ ਵਰਕ ਕਰਨ ਦਾ ਕੋਈ ਸ਼ਮਤਾ ਹੋਊਗੀ ਉਹ ਸਕਸੈਸਫੁਲ ਹੋ ਹੀ ਜਾਊਗਾ ਇਹਦੇ ਵਿੱਚ? ਭਾਜੀ ਇੰਗਲਿਸ਼ ਥੋੜਾ ਬਹੁਤ ਮੈਟਰ ਕਰਦੀ ਆ ਜੀ ਬਟ ਜਿਹੜਾ ਬੰਦਾ ਕੰਸਿਸਟੈਂਟ ਆ, ਇਟਸ ਨਾਟ ਇਵਨ ਅ ਹਾਰਡ ਵਰਕ ਔਰ ਐਨੀਥਿੰਗ ਲਾਈਕ ਹਾਰਡ ਵਰਕ ਨਾ, ਤੁਹਾਨੂੰ ਸਮਾਰਟ ਵੀ ਹੋਣਾ ਜ਼ਰੂਰੀ ਆ ਇਹਦੇ ਵਿੱਚ ਬਹੁਤ ਜ਼ਿਆਦਾ। ਇਹ ਚ ਰੀਅਲ ਸਟੇਟ ਦੇ ਵਿੱਚ ਕੰਸਿਸਟੈਂਸੀ ਬਹੁਤ ਜ਼ਰੂਰੀ ਆ। ਜੇ ਤੁਸੀਂ ਅੱਜ 100 ਕਾਲ ਕੀਤੀ ਹੈ ਤੇ ਤੁਹਾਨੂੰ ਇਹ 5 ਦਿਨ ਕਰਨੀ ਪੈਣੀ ਹੈ। ਜੇ ਤੁਸੀਂ ਨਹੀਂ ਕਰਦੇ ਜੀ ਤਾਂ ਫਿਰ ਤੁਸੀਂ ਕਾਮਯਾਬ ਨਹੀਂ ਇਸ ਇੰਡਸਟਰੀ 'ਚ। ਜਾਂ ਡੋਰ ਨਾ ਕਰੋ ਜਾਂ ਕਾਲਿੰਗ ਕਰੋ। ਜੀ ਜਿਹੜਾ ਰਿਲੇਸ਼ਨਸ਼ਿਪ ਬਣਨਾ ਆ ਤੁਹਾਡੇ ਵੈਂਡਰ ਨਾਲ ਜਾਂ ਤੁਹਾਡੇ ਸੈਲਰ ਨਾਲ, ਉਹ ਰਿਲੇਸ਼ਨਸ਼ਿਪ ਭਾਜੀ ਉਹ ਘੱਟੋ ਘੱਟ ਵੀ ਤੁਹਾਨੂੰ 6 7 10 ਵਾਰੀ ਉਹਦੇ ਨਾਲ ਇੰਟਰੈਕਸ਼ਨ ਕਰਨੀ ਆ, ਫਿਰ ਉਹ ਬੰਦਾ ਤੁਹਾਡੇ ਤੇ ਟਰਸਟ ਕਰੂਗਾ। ਜੀ ਜਦੋਂ ਆਪਾਂ ਕਹਿੰਦੇ ਆ ਕਿ ਅਸੀਂ ਲਿਸਟਿੰਗ ਲੂਜ਼ ਕਰਤੀ, ਉਹ ਲਿਸਟਿੰਗ ਲੂਜ਼ ਤਾਂ ਹੀ ਹੁੰਦੀ ਆ ਕਿ ਉਸ ਬੰਦੇ ਦਾ ਦੂਜੇ ਬੰਦੇ ਨਾਲ ਟਰਸਟ ਵੱਧ ਸੀ। ਜੀ ਉਹ ਪ੍ਰਾਈਜ਼ ਉਹਨੂੰ ਵੱਧ ਲੈ ਕੇ ਦਿੰਦਾ ਨਹੀਂ ਦਿੰਦਾ, ਦੈਟਸ ਅ ਸੈਕੰਡ ਥਿੰਗ। ਬਟ ਉਹ ਬੰਦਾ ਉਹਦੇ ਨਾਲ ਟਰਸਟ ਕਰਦਾ ਯਾਰ ਇਹ ਬੰਦਾ ਮੈਨੂੰ ਵਧੀਆ ਪ੍ਰਾਈਜ਼ ਜਾਂ ਬੰਦਾ ਵਧੀਆ ਡੀਲ ਕਰੇਗਾ ਮੇਰੇ ਨਾਲ। ਹੁਣ ਤੁਸੀਂ ਇਹਨਾਂ ਟਾਈਮ ਦੇ ਵਿੱਚ ਇਹਦੇ ਵਿੱਚ ਇੰਡਸਟਰੀ ਦੇ ਵਿੱਚ ਭਾਈ ਤੁਸੀਂ ਉਹ ਵੀ ਡੀਲਾਂ ਕੀਤੀਆਂ ਹੋਣੀਆਂ ਜਿਹਦੇ ਵਿੱਚ ਤੁਸੀਂ ਕਮਿਸ਼ਨ ਘੱਟ ਚਾਰਜ ਕੀਤਾ ਹੋਣਾ, ਜਾਂ ਉਹ ਵੀ ਡੀਲਾਂ ਕੀਤੀਆਂ ਜਿਹਦੇ ਕੋਈ ਕਮਿਸ਼ਨ ਬਹੁਤ ਹਾਈ ਸੀਗਾ, ਜਾਂ ਇਹ ਵੀ ਹੁੰਦਾ ਆ ਕਿ ਨਹੀਂ ਯਾਰ ਮੈਂ ਆਪਣਾ ਕਮਿਸ਼ਨ ਚੇਂਜ ਕਰਨਾ ਹੀ ਨਹੀਂ ਹੈਗਾ ਜੋ ਮਰਜ਼ੀ ਹੋ ਜਾਏ ਹੈ ਨਾ? ਹੁਣ ਇੰਨੀਆਂ ਡੀਲਾਂ ਤੋਂ ਬਾਅਦ ਭਾਈ ਅੱਜ ਤੁਸੀਂ ਜਦੋਂ ਪਿੱਛੇ ਵੇਖਦੇ ਹੋ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਨਵਾਂ ਬੰਦਾ ਕੋਈ ਸਟਾਰਟ ਕਰਦਾ ਆ, ਕਿਉਂਕਿ ਅੱਜ ਇਹ ਬੜੀ ਕੱਟ ਥਰੋਟ ਜਿਹੀ ਇੰਡਸਟਰੀ ਹੈ ਰਾਈਟ, ਜਿਹੜੇ ਵੀ ਨਵੇਂ ਆਉਂਦੇ ਆ ਜਿਨ੍ਹਾਂ ਨੇ ਮੇਕ ਕਰਨਾ ਹੁੰਦਾ ਉਹ ਕਹਿੰਦੇ ਯਾਰ ਆ 4 ਪੈਸੇ ਇੱਧਰੋਂ ਕੱਟ ਕਰ ਲਈਏ ਇੱਧਰੋਂ ਕਰ ਲਈਏ ਸਾਡੇ ਕੋਲ ਜ਼ਿਆਦਾ ਆ ਜਾਊ, ਕੀ ਇਹ ਮੈਟਰ ਕਰਦਾ ਆ? ਇਹ ਭਾਈ ਇੱਥੇ ਬੜਾ ਵਧੀਆ ਚੱਲਣ ਡਿਆ, ਤੁਹਾਡੇ ਮੈਲਬੌਰਨ ਤੋਂ ਬੰਦੇ ਆ ਕੇ ਉਹਨਾਂ ਨੇ ਕੰਮ ਖਰਾਬ ਭਾਜੀ ਮੇਰੇ ਨਾਲ ਉਂਗਲ ਕਰੀਏ ਤੁਹਾਡੇ ਮੈਲਬੌਰਨ ਦਾ। ਬਾਕੀ ਭਾਜੀ ਤੁਸੀਂ ਵੇਖੋ 2 ਮਹੀਨੇ ਲੱਗਦੇ ਇੱਕ ਪ੍ਰਾਪਰਟੀ ਸੇਲ ਹੁੰਦੇ ਆ। ਜੀ ਜੀ ਜਿਹੜਾ ਵੀ ਇਹਦੇ ਵਿੱਚ ਕੱਟ ਕਰੂਗਾ ਆਪਣਾ, ਉਹ ਜ਼ਿਆਦਾ ਚਿਰ ਸਰਵਾਈਵ ਨਹੀਂ ਕਰ ਸਕਦਾ, ਕਿਉਂਕਿ ਸਾਡਾ ਟ੍ਰੇਨਿੰਗ ਬੇਸ ਜਿਹੜਾ ਰੇਵਾਈਡ ਦਾ ਬਹੁਤ ਸਟਰੋਂਗ ਆ। ਉਹਦੇ ਵਿੱਚ ਉਹ ਸਭ ਐਕਸਪਲੇਨ ਕਰਦੇ ਆ ਕਿ why you asking the like a genuine commission। ਜੀ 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 ਉਹ ਸਕਿੱਲ ਲੈਵਲ ਦਾ ਫਰਕ ਪੈ ਜਾਂਦਾ ਭਾਈ। ਜੀ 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 ਹੁਣ ਪ੍ਰਾਪਰਟੀ ਮਾਰਕੀਟ ਕੁਈਨਜ਼ਲੈਂਡ ਦੀ ਹੌਟ ਆ, ਜੇ ਹੁਣ ਹੌਟ ਮਾਰਕੀਟ ਹੈ ਇਹਦੇ ਵਿੱਚ ਭਾਜੀ ਕੋਈ ਵੀ ਸੇਲ ਕਰ ਸਕਦਾ। ਆਈ ਥਿੰਕ ਪਿੱਛੇ ਜੇ ਤੇ ਇਦਾਂ ਵੀ ਇਹ ਕਾਊਂਟਰ ਵੀ ਪ੍ਰਾਪਰਟੀਆਂ ਸੇਲ ਕਰੀ ਜਾਂਦੇ। ਸੋ ਉਦੋਂ ਫਿਰ ਅਗਲਾ ਕਹਿੰਦਾ ਯਾਰ ਮੈਂ 1% ਤੇ ਕਰੀ ਜਾਣਾ ਜਾਂ ਮੈਂ 1.5 ਤੇ ਕਰੀ ਜਾਣਾ, ਉਹ ਤਾਂ ਫਿਰ ਸਕਿੱਲ ਲੈਵਲ ਨਹੀਂ, ਕਿਉਂਕਿ ਐਵਰੀਬਾਡੀ ਬਾਇੰਗ ਦਾ ਪ੍ਰਾਪਰਟੀ। ਹੁਣ ਜਿਹੜੀ ਮਾਰਕੀਟ ਆ ਹੁਣ ਥੋੜੇ ਜਿਹੇ ਲਾਜ਼ ਚੇਂਜ ਹੋਇਆ, ਰੂਲ ਚੇਂਜ ਹੋਏ ਆ, ਹੁਣ ਪਤਾ ਲੱਗੂਗਾ ਕਿ ਐਕਚੁਅਲੀ ਜਿਹੜਾ ਬੰਦਾ ਸਕਿੱਲਫੁਲ ਆ ਉਹੀ ਕਾਮਯਾਬ ਰਹੇਗਾ। ਉਹ ਆਪਣੇ ਵੈਂਡਰ ਨੂੰ ਕਿੱਦਾਂ ਕੰਡੀਸ਼ਨ ਕਰਦਾ ਜਾਂ ਬਾਇਰ ਨੂੰ ਕਿੱਦਾਂ ਕੰਡੀਸ਼ਨ ਕਰਦਾ ਆ। ਤਾਂ
ਆਬਵੀਅਸਲੀ ਜਿਹੜਾ ਭਾਜੀ ਸਕਿੱਲਫੁਲ ਬੰਦਾ ਆ ਉਹਨੇ ਆਪਣਾ ਪ੍ਰੋਪਰ ਕਮਿਸ਼ਨ ਲੈਣਾ। ਆਫ ਕੋਰਸ ਸੋ ਐਵਰੇਜ ਕਮਿਸ਼ਨ ਜਿਹੜਾ ਅਸੀਂ ਚਾਰਜ ਕਰਦੇ ਆ ਉਹ ਐਟ ਲੀਸਟ 2.5 ਤੋਂ 3% ਆ ਇੱਥੇ ਬ੍ਰਿਸਬੇਨ ਦੇ ਵਿੱਚ। ਜੀ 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 ਤੇ ਆਈ ਥਿੰਕ ਅੰਡਰ 2 ਕਰੋਗੇ ਤੇ ਆਈ ਥਿੰਕ ਯੂ ਨਾਟ ਮੇਕਿੰਗ ਮਨੀ। ਜੀ ਆਫ ਕੋਰਸ I think it's not worth, ਭਾਜੀ। Either you stop working hard on the property, ਜੀ or maybe you will give up. ਕਿਉਂਕਿ ਤੁਸੀਂ ਵੀ ਆਪਣੇ ਪੈਸੇ ਤਾਂ ਬਣਾਉਣੇ ਹੀ ਹੈ ਨਾ ਕਿਸੇ ਪਾਸੋਂ। ਇਹ ਤਾਂ ਹੈ ਨਹੀਂ ਕਿ ਜੇ ਤੁਸੀਂ 1% 1.5% ਕਰ ਲਿਆ ਤਾਂ ਤੁਹਾਡੇ ਪੈਸੇ ਕੀ ਕੱਢੋਗੇ 1.5% ਦੇ ਵਿੱਚੋਂ? ਨਹੀਂ ਉਦਾਂ ਵੀ ਭਾਈ ਜਦੋਂ ਮੈਂ ਅਜੇ ਵੀ ਸੈਲ ਕਰਦਾ, ਜਦੋਂ ਮੈਂ ਲਿਸਟਿੰਗ ਪ੍ਰੈਜੈਂਟੇਸ਼ਨ ਦੇਣ ਜਾਂਦਾ ਆ, ਮੈਂ ਆਪਣੇ ਅਸੀਂ ਵੈਂਡਰ ਨੂੰ ਇਹੀ ਕਹੀਦਾ, ਵੇਖੋ ਹੁਣ 2 ਮਹੀਨੇ ਪ੍ਰਾਪਰਟੀ ਨਹੀਂ ਵੇਚਦੀ, 3 ਮਹੀਨੇ ਨਹੀਂ ਵੇਚਦੀ, ਉਹ ਤਾਂ ਸਾਡਾ ਰਿਸਕ ਆ ਨਾ। ਜੀ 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 ਜੇ ਤੁਸੀਂ ਕਹਿੰਦੇ ਮੈਂ ਪ੍ਰਾਪਰਟੀ ਵੇਚਣੀ ਨਹੀਂ 3 ਮਹੀਨਿਆਂ ਬਾਅਦ, ਜੀ we're not making a single dollar. Yep. So that's a risk. Yep. So we're making money because of the risk. yeah So ਜਿੱਥੇ ਵੀ ਰਿਸਕ ਹੋਏਗਾ ਉੱਥੇ obviously you gotta pay more money. ਜੀ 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 ਅੱਜ ਦੀ ਮਾਰਕੀਟ ਤੁਸੀਂ ਕੀ ਕਹੋਗੇ, ਬਾਇਰਸ ਮਾਰਕੀਟ ਹੈ ਕਿ ਸੈਲਰਸ ਮਾਰਕੀਟ ਹੈ ਇਨ ਬ੍ਰਿਸਬਨ? ਭਾਜੀ ਕਰੰਟਲੀ ਤਾਂ ਬਾਇਰਸ ਮਾਰਕੀਟ ਆ। ਜੀ ਪਿਛਲੇ ਜਦੋਂ ਦਾ ਇਹਨਾਂ ਨੇ ਬਜਟ ਦੇ ਵਿੱਚ ਜਿੱਦਾਂ ਆਪਣੇ ਨਿਊ CGT ਨੈਗੇਟਿਵ ਗੇਅਰਿੰਗ ਇਹ ਉਹ ਕੀਤਾ ਇਹਨਾਂ ਨੇ, ਉਹਦੇ ਕਰਕੇ ਫਰਕ ਤਾਂ ਪਿਆ ਕਾਫੀ ਮਾਰਕੀਟ ਦੇ ਵਿੱਚ, ਕਿਉਂਕਿ ਲੋਕਾਂ ਨੇ ਥੋੜਾ ਜਿਹਾ ਹੋਲਡ ਕਰ ਲਿਆ, ਗ੍ਰਿਡ ਲੌਕ ਜਿਹਾ ਲੱਗ ਗਿਆ, ਲੋਕੀ ਵੇਟ ਕਰ ਰਹੇ ਨੇ ਵਾਟਸ ਗੋਣਾ ਹੈਪਨ। ਜੀ ਸੋ ਉਦਾਂ ਵੀ ਫਾਈਨੈਂਸ਼ੀਅਲ ਈਅਰ ਆ। ਸੋ ਆਈ ਥਿੰਕ ਮੇਬੀ ਐਂਡ ਆਫ ਅਗਸਟ ਆਈ ਥਿੰਕ ਮਾਰਕੀਟ ਹੋਏਗੀ ਠੀਕ। ਜਿਹੜੇ ਕੋਈ ਫਰਸਟ ਹੋਮ ਬਾਇਰਸ ਨੇ ਜਾਂ ਇਨਵੈਸਟਰਸ ਨੇ, ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਤੁਸੀਂ ਹੁਣ ਐਡਾ ਲੰਮਾ ਤੁਹਾਡਾ ਕਰੀਅਰ ਹੈ, ਕਿਹੜੀਆਂ ਤੁਸੀਂ ਦੇਖਦੇ ਹੋ ਕਿ ਜਿਹੜੀ ਗਲਤੀਆਂ ਰਿਪੀਟ ਤੇ ਕਰਦੇ ਆ ਤੇ ਜਿਹੜੀਆਂ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ? ਭਾਈ ਮੈਂ ਨਾ ਹੁਣ ਆਪਣੇ ਲਿਸਟਿੰਗ ਕੀਤੀਆਂ ਹੋਈਆਂ ਰੀਸੈਂਟਲੀ, ਤੇ ਆਪਣੇ ਬੰਦਿਆਂ ਦੇ ਕਾਫੀ ਫੋਨ ਆਉਂਦੇ ਜਾਂ ਬਾਕੀਆਂ ਦੇ ਵੀ ਆਉਂਦੇ ਆ, ਤੇ ਉਹਨਾਂ ਦਾ ਪਹਿਲਾ ਇਹੀ ਕੁਐਸਚਨ ਹੁੰਦਾ, ਯਾਰ ਵੇਟ ਕਰ ਲੈਨੇ ਆ, ਮਾਰਕੀਟ ਜੇ ਹੋਰ ਡਾਊਨ ਜਾਊਗੀ। ਸਹੀ ਆ ਪਰ ਭਾਈ ਜਦੋਂ ਦੀ ਪ੍ਰਾਪਰਟੀ ਲੈਣੀ ਹੈ, ਤੁਸੀਂ ਇਹ ਨਾ ਵੇਖੋ ਮਾਰਕੀਟ ਡਾਊਨ ਹੋਣੀ ਜਾਂ ਨਹੀਂ ਹੋਣੀ ਹੈ। ਜਦੋਂ ਤੁਹਾਡਾ ਸਾਰਾ ਕੁਝ ਰੈਡੀ ਆ, ਤੁਸੀਂ ਪ੍ਰਾਪਰਟੀ ਆਪਣੀ ਸਰਚ ਕਰਕੇ ਉਹਨੂੰ ਪ੍ਰਾਪਰਟੀ ਨੂੰ ਲੈ ਲਓ। ਠੀਕ ਹੈ ਜੀ। ਬੇਸਿਕਲੀ ਜਿਹੜੇ ਫਸਟ ਹੋਮ ਬਾਇਰ ਆ, ਆਈ ਥਿੰਕ ਆਈ ਰეკਮੈਂਡ ਦੇ ਸ਼ੁੱਡ ਪੁੱਟ ਬਿਲਡਿੰਗ ਐਂਡ ਬੈਸਟ। ਜੀ ਜ਼ਰੂਰੀ ਆ, ਕਿਉਂਕਿ ਪਹਿਲਾ ਘਰ ਹੁੰਦਾ, ਬੰਦਾ ਥੋੜਾ ਸੇਫ ਸਾਈਡ ਜਿਹਾ ਚੱਲਣਾ ਚਾਹੀਦਾ। ਸੋ ਬਿਲਡਿੰਗ ਐਂਡ ਬੈਸਟ ਜ਼ਰੂਰ ਕਰਵਾਓ। ਆਪਣਾ ਫਾਈਨੈਂਸ ਮੇਕ ਸ਼ੋਰ ਤੁਹਾਡਾ ਫਾਈਨੈਂਸ ਪਹਿਲਾਂ ਰੈਡੀ ਹੋਵੇ। ਪਰ ਫਾਈਨੈਂਸ ਜਦੋਂ ਰੈਡੀ ਹੋਵੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਫਾਈਨੈਂਸ $1 ਮਿਲੀਅਨ ਦਾ, ਮੈਂ $1 ਮਿਲੀਅਨ ਦੀ ਪ੍ਰਾਪਰਟੀ ਦੇਖਣੀ ਜਾ ਕੇ, ਉਹਦੇ ਲਈ ਸਾਰਾ ਕੁਝ ਸੌਖਾ ਹੋ ਜਾਂਦਾ। ਸੋ ਤੁਸੀਂ ਏਜੰਟ ਨਾਲ ਡੀਲ ਵਧੀਆ ਕਰ ਸਕਦੇ ਜੇ, ਆਪਣੀ ਲੈਟਰ ਦੇ ਸਕਦੇ ਏਜੰਟ ਨੂੰ, ਫਾਈਨੈਂਸ ਦੀ ਮੇਰਾ ਅਪਰੂਵਡ ਆ ਯਾਰ, ਮੈਂ ਸੀਰੀਅਸ ਬਾਇਆ। ਸੋ ਏਜੰਟ ਵੀ ਤੁਹਾਨੂੰ ਸੀਰੀਅਸ ਲੈਂਦਾ ਫਿਰ। So there's a couple of advice like for first home buyers ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਮੈਂ ਕਿੰਨੇ ਪੈਸੇ ਖਰਚਣੇ ਆ, ਮੈਂ ਕਿਹੜੇ ਏਰੀਆ 'ਚ ਕਰ ਲੈਣਾ ਹੈ। ਜਦੋਂ ਕੋਈ ਤੁਹਾਡੇ ਕੋਲ ਆਉਂਦਾ ਆ ਰਾਈਟ, ਇੱਕ ਗੱਲ ਬੜੀ ਹੁੰਦੀ ਹੈ ਨਾ ਕਿ ਯਾਰ ਅੱਛਾ ਯਾਰ ਘਰ ਲੱਗਿਆ, ਉਹਨਾਂ ਦਾ ਹੋਮਵਰਕ ਕੀਤਾ ਨਹੀਂ ਹੁੰਦਾ ਉਹਨਾਂ ਅਗਲਿਆਂ ਨੇ, ਕੋਈ ਅਗਲੇ ਪ੍ਰੀ ਅਪਰੂਵਡ ਵੀ ਨਹੀਂ ਹੁੰਦੇ ਹੈਗੇ, ਉਹ ਭਾਜੀ ਕਿੰਨਾ ਕੁ ਤੁਹਾਡੇ ਨਾਲ ਮੈਸ ਅਰਾਊਂਡ ਹੁੰਦਾ ਆ? ਭਾਜੀ ਆਉਂਦੇ ਆ ਬੰਦੇ ਵੀ ਮੈਂ ਘਰ ਲੈਣਾ ਜੀ, ਫਿਰ ਉਹ ਅਸੀਂ ਉਹਨਾਂ ਨੂੰ, ਕਿਉਂਕਿ ਜਿਹੜੇ ਭਾਜੀ ਪਹਿਲੀ ਵਾਰੀ ਜਿਹਨੇ ਘਰ ਲੈਣਾ ਨਾ, ਦੇ ਵਿਲ ਆਸਕ ਯੂ ਸਿਲੀ ਕੁਐਸਚਨ। ਜੀ ਕਿਉਂਕਿ ਹੁਣ ਜੇ ਮੈਨੂੰ ਰੀਅਲ ਸਟੇਟ ਦਾ ਪਤਾ, ਤੇ ਮੈਂ ਇਹ ਨਾ ਸੋਚਾਂ ਕਿ ਹਰ ਇੱਕ ਬੰਦੇ ਨੂੰ ਐਵਰੀਥਿੰਗ ਰੀਅਲ ਸਟੇਟ ਦਾ ਪਤਾ। ਉਹ ਕਈ ਬੰਦੇ ਹੁਣ ਤੁਹਾਨੂੰ ਸਿਲੀ ਕੁਐਸਚਨ ਕਰਨਗੇ, ਪਰ ਉਹ ਸਾਡੀ ਜੌਬ ਆ ਕਿ ਅਸੀਂ ਉਹਨਾਂ ਨੂੰ ਐਕਸਪਲੇਨ ਕਰਨਾ, ਐਜੂਕੇਟ ਕਰਨਾ ਕਿ ਤੇਰੇ ਲਈ ਕੀ ਵਧੀਆ ਆ। ਸੋ ਪਹਿਲਾ ਕੁਐਸਚਨ ਉਹਨਾਂ ਨੂੰ ਇਹੀ ਹੁੰਦਾ ਕਿ ਤੁਸੀਂ ਕਿਹੜੇ ਏਰੀਆ 'ਚ ਘਰ ਲੈਣਾ ਆ। ਹੁਣ ਤੁਹਾਡਾ ਫਰੈਂਡ ਸਰਕਲ ਤੁਹਾਡਾ ਸਾਊਥ 'ਚ ਆ ਤੇ ਤੁਸੀਂ ਘਰ ਨਾਰਥ 'ਚ ਲੈ ਰਹੇ ਜੇ, ਜਾਂ ਤੁਹਾਡਾ ਸਕੂਲਿੰਗ ਦਾ ਕੋਈ ਚੱਕਰ ਆ, ਕਿਹੜੇ ਸਕੂਲ ਦੇ ਨੇੜੇ ਲੈਣਾ ਤੁਸੀਂ। ਸੋ ਇਹ ਛੋਟੀਆਂ ਗੱਲਾਂ ਨੇ, ਕਿਹੜੀ ਪਾਕਟ 'ਚ ਲੈਣਾ ਤੁਸੀਂ ਘਰ, ਕਿੰਨਾ ਤੁਹਾਡਾ ਬਜਟ ਆ। ਉਹ ਫਿਰ ਹੁਣ ਜੇ ਕੋਈ ਕਵੇ ਕਿ ਮੈਂ ਸਪੋਜ਼ ਇੱਥੇ ਸਨੀ ਬੈਂਕ ਹਿਲਸ ਘਰ ਲੈਣਾ ਨੇੜੇ, ਤੇ ਉਹ ਕਵੇ ਵੀ ਮੈਂ 5 ਲੱਖ ਹੀ ਲਾਉਣਾ, ਤੇ ਉੱਥੇ ਤੇ ਫਿਰ ਹੁਣ ਗੱਲ ਹੀ ਬਣਨੀ, ਉੱਥੇ ਤੇ ਹੁਣ ਘੱਟੋ ਘੱਟ ਵੀ 1.5 ਤੋਂ 2 ਮਿਲੀਅਨ ਦੇ ਘਰ ਆ। ਸੋ ਉਹ ਫਿਰ ਉਸ ਹਿਸਾਬ ਨਾਲ ਅਸੀਂ ਐਜੂਕੇਟ ਕਰ ਦਈਦਾ ਕਿ ਭਾਜੀ ਜੇ ਤਾਂ ਤੁਸੀਂ ਮਤਲਬ ਤੁਹਾਡੀ ਪ੍ਰਾਇਓਰਟੀ ਕੀਜ਼ ਨੇ। ਤੁਹਾਡੀ ਪ੍ਰਾਇਓਰਟੀ ਸਕੂਲ ਆ, ਤੁਹਾਡੀ ਪ੍ਰਾਇਓਰਟੀ ਤੁਹਾਡੇ ਫਰੈਂਡਸ ਆ, ਉਹਨਾਂ ਲਾਗੇ ਲੈਣਾ ਤੁਸੀਂ, ਤੇ ਤੁਹਾਡਾ ਬਜਟ ਕੀ ਆ। ਕਿਉਂਕਿ ਬਜਟ ਤਾਂ ਮੈਟਰ ਕਰਦਾ, ਕਿਉਂਕਿ ਆਪਾਂ ਉਸੇ ਹਿਸਾਬ ਨਾਲ ਉਹਨਾਂ ਨੂੰ ਦੱਸਾਂਗੇ ਨਾ ਵੀ ਯਾਰ ਆਹ ਏਰੀਆ ਵਧੀਆ, ਤੁਸੀਂ ਇੰਨੇ 'ਚ ਤੁਹਾਨੂੰ ਇੱਥੇ ਵਧੀਆ ਸੋਹਣਾ ਘਰ ਮਿਲ ਜਾਣਾ। ਮੈਨੂੰ ਜ਼ਿਆਦਾ ਫੋਨ ਆਪਣੇ ਮੁੰਡਿਆਂ ਦੇ ਆਉਂਦੇ ਆ ਜਿਨ੍ਹਾਂ ਨੇ ਜਿਹੜੇ ਆਪਣੇ ਮੁੰਡੇ ਸਟੱਡੀ ਕਰਨ ਆਏ ਆ ਨਾ, ਉਹਨਾਂ ਦੇ ਬੜੇ ਫੋਨ ਆਉਂਦੇ, ਕਿਉਂ ਰੈਂਟਲ ਆਮ ਏਜੰਸੀਆਂ ਦਿੰਦੀਆਂ ਨਹੀਂ ਆ, ਉਹਨਾਂ ਦਾ ਪਿੱਛੇ ਹਿਸਟਰੀ ਨਹੀਂ ਹੁੰਦੀ। ਤੇ ਉਹ ਜਦੋਂ ਉਹ ਫਿਰ ਵੇਖਦੇ ਯਾਰ ਇਹ ਪੰਜਾਬੀ ਬੰਦੇ ਲੱਗਦੇ ਆ, ਤੇ ਉਹ ਫਿਰ ਸਾਨੂੰ ਕਾਲ ਕਰਦੇ ਆ ਵੀ ਯਾਰ ਵੀ ਮੈਨੂੰ ਕੋਈ ਘਰ ਨਹੀਂ ਦੇਣ ਡਿਆ। ਪਰ ਉਹਨਾਂ ਦੀ ਮੈਨੂੰ ਮਦਦ ਕਰਕੇ ਮੈਨੂੰ ਵਧੀਆ ਲੱਗਦਾ ਹੈ ਨਾ ਵੀ ਆਪਣੇ ਬੰਦੇ ਆ, ਕਿਸੇ ਨੇ ਤਾਂ ਬਾਂਹ ਫੜਨੀ ਪੈਣੀ ਹੈ।
ਹੁਣ ਇਹਦੇ ਵਿੱਚ ਭਾਈ ਰੌਲਾ ਕੀ ਆ ਕਿ ਜਿਹੜੇ ਆਪਣੇ ਲੋਕਾਂ ਨੂੰ ਕੋਈ ਹੋਰ ਏਜੰਟ ਘਰ ਦੇ ਕੇ ਰਾਜੀ ਨਹੀਂ, ਕੀ ਤੁਹਾਨੂੰ ਲੱਗਦਾ ਆ ਕਿ ਕਿਹੜੇ ਇਸ਼ੂਜ਼ ਨੇ? ਇਸ਼ੂਜ਼ ਤੇ ਹੋਣਗੇ ਨਾ, ਇਦਾਂ ਤਾਂ ਨਹੀਂ ਗੱਲ ਭਾਜੀ ਇਹ 'ਚ ਇਸ਼ੂ ਮੈਨੂੰ ਲੱਗਦਾ ਜਿਹੜੇ ਬੰਦੇ ਆਪਣੇ ਮੁੰਡੇ ਨਵੇਂ ਆਏ ਆ ਉਹਨਾਂ ਦੀ ਹਿਸਟਰੀ ਨਹੀਂ ਹੁੰਦੀ ਜੀ, ਜਾਂ ਉਹ ਸਮਝੋ ਕਿ ਉਹਨਾਂ ਕੋਲ ਕੈਸ਼ ਤੇ ਕੰਮ ਹੁੰਦਾ, ਉਹਨਾਂ ਕੋਲ ਕੁਝ ਪੇ ਸਲਿਪਸ ਨਹੀਂ ਹੁੰਦੀਆਂ ਜਾਂ ਕੁਝ ਵੀ ਐਰਾ ਵਗੈਰਾ ਜਿਹੜੀ ਅੱਜ ਕੱਲ ਮਤਲਬ ਉਹਨਾਂ ਨੇ ਅਪਲੋਡ ਕਰਨੀਆਂ ਆਪਣੇ ਜੀ ਉਹਦੇ ਉੱਤੇ ਸਿਸਟਮ ਤੇ ਜੀ, ਉਹ ਥੋੜਾ ਜਿਹਾ ਉਹ ਨਹੀਂ ਕਰ ਪਾਉਂਦੇ ਨਾ ਮੁੰਡੇ ਆਪਣੇ, ਕਿਉਂਕਿ ਉਹਨਾਂ ਦਾ ਸਿਸਟਮ ਉਹਨਾਂ ਹਿਸਟਰੀ ਤੇ ਹੁੰਦੀ ਨਹੀਂ ਆ। ਉਹ ਹੁਣ ਸਾਨੂੰ ਤੇ ਪਤਾ ਆਪਣੇ ਬੰਦਿਆਂ ਦਾ ਵੀ ਇਹ ਰੈਂਟ ਤੇ ਇਹਨਾਂ ਨੇ ਦੇ ਹੀ ਦੇਣਾ ਹੈ, ਕਿਉਂਕਿ ਇੱਕ ਮਿਹਨਤੀ ਆਪਣੇ ਬੰਦੇ ਕੰਮਕਾਰ ਵਾਲੇ ਆ। ਸੋ ਮੈਨੂੰ ਆਪਾਂ ਬਹੁਤ ਮੁੰਡਿਆਂ ਨੂੰ ਘਰ ਦਵਾਇਆ, ਇੱਕ ਦੋ ਬੰਦੇ ਨਾਲ ਥੋੜੀ ਜਿਹੀ ਬਸ ਪ੍ਰੋਬਲਮ ਆਈ ਆ। ਮੋਸਟਲੀ 95% ਬੰਦੇ ਬਹੁਤ ਵਧੀਆ ਮਤਲਬ ਆਪਣੇ ਨਾਲ ਡੀਲ ਕਰਦੇ ਆ, ਵਧੀਆ ਫੋਨ ਕਰਕੇ ਜੀ ਥੋੜਾ ਜਿਹਾ ਉਹਨਾਂ ਨੂੰ ਕਹਿ ਵੀ ਦੇਈਦਾ ਯਾਰ ਖਿਆਲ ਰੱਖੋ ਪ੍ਰਾਪਰਟੀ ਦਾ, ਤੇ ਬਹੁਤ ਸਤਿਕਾਰ ਕਰਦੇ ਆ। ਆਪਣੀ ਬੋਲੀ ਦਾ ਭਾਈ ਫਰਕ ਤਾਂ ਪੈਂਦਾ ਹੀ ਆ, ਰਾਈਟ, ਹਨਾ? ਜਦੋਂ ਆਪਣੇ ਬੰਦੇ ਨਾਲ ਤੁਸੀਂ ਡੀਲ ਕਰਦੇ ਹੋ ਉਹਨੂੰ ਕਹਿ ਵੀ ਸਕਦੇ ਹੋ, ਘੂਰ ਵੀ ਸਕਦੇ ਹੋ ਕਿ ਗੱਲ ਸੁਣੋ ਬੰਦੇ ਦਾ ਪੁੱਤ ਬਣ ਕੇ, ਉਦੋਂ ਤੈਨੂੰ ਘਰ ਮਿਲਦਾ ਨਹੀਂ ਸੀ, ਹੁਣ ਤੈਨੂੰ ਘਰ ਦਿੱਤਾ ਹੈ, ਇਹਦੀ ਲੁੱਕ ਆਫਟਰ ਵੀ ਕਰ, ਰਾਈਟ? ਹਾਂਜੀ, ਇਹ ਚੀਜ਼ਾਂ ਆਪਾਂ ਦੂਜੇ ਬੰਦਿਆਂ ਨਾਲ ਨਹੀਂ ਕਰ ਸਕਦੇ, ਰਾਈਟ? ਉਹਨਾਂ ਨੂੰ ਤੁਹਾਨੂੰ ਲਾਅ ਮੁਤਾਬਿਕ ਫਿਰ ਉਹ ਵੀ ਆਪਣੇ ਲਾਅ ਕੱਢ ਲੈਂਦੇ ਆ, ਜਿਸ ਕੱਢ ਲੈਂਦੇ ਆ। ਆਪਣੇ ਵਾਲੇ ਬੰਦੇ ਇਹਨਾਂ ਗੱਲਾਂ ਨਾਲੋਂ ਠੀਕ ਹੈ, ਰਾਈਟ? ਉਹ ਥੋੜਾ ਜਿਹਾ ਆਪਣੇ ਬੰਦੇ ਤੁਹਾਡੀ ਗੱਲ ਵਧੀਆ ਆ, ਕਿਉਂਕਿ ਜਿਹੜੇ ਰੈਗੂਲਰ ਰੈਂਟ ਤੇ ਰਹਿੰਦੇ ਆ ਨਾ, ਜਿੱਦਾਂ ਆਸਟ੍ਰੇਲੀਅਨ ਫੈਮਿਲੀਜ਼ ਆ ਕਈ, ਉਹ ਬਹੁਤ ਤੰਗ ਕਰਦੇ ਸਗੋਂ। ਉਹ ਨਹੀਂ ਚੀਜ਼ ਕੱਢਦੇ ਰਹਿਣਗੇ, ਆਹ ਹੋ ਗਿਆ, ਇਹ ਕਰ ਦੋ, ਉਹ ਕਰ ਦੋ। ਤੇ ਬਾਕੀ ਜਿਹੜੇ ਕੁਝ ਓਨਰ ਵੀ, ਮੈਨੂੰ ਤੇ ਅੱਜ ਤੱਕ ਸਭ ਤੋਂ ਜਿਹੜੇ ਓਨਰ ਵਧੀਆ ਉਹ ਆਸਟ੍ਰੇਲੀਅਨ ਤੇ ਪੰਜਾਬੀ ਲੱਗੇ ਵੈਸੇ ਪ੍ਰਾਪਰਟੀ ਮੈਨੇਜਮੈਂਟ ਦੇ ਵਿੱਚ, ਕਿਉਂਕਿ ਉਹ ਉਹਦੀ ਪਰਵਾਹ ਨਹੀਂ ਮਾਰਦੇ ਵੀ ਆਹ ਠੀਕ ਕਰਾਉਣਾ, ਕਹਿੰਦੇ ਕਰਾ ਦੋ ਯਾਰ ਠੀਕ। ਸਹੀ ਹੈ। ਤੇ ਕਈ ਕਮਿਊਨਿਟੀਜ਼ ਹੈਗੀਆਂ ਨੇ ਆਪਣੇ ਇੰਡੀਆ ਦੇ ਵਿੱਚ ਜਿਹੜੀਆਂ ਥੋੜਾ ਜਿਹਾ ਬਹੁਤ ਬਾਰਗੇਨਿੰਗ ਕਰਦੀਆਂ, ਫਿਰ ਉਹਨਾਂ ਨੂੰ ਆਪਾਂ ਲੈਟ ਇਟ ਗੋ ਕਰ ਦਈਦਾ ਵੀ ਯਾਰ ਤੁਸੀਂ ਹੋਰ ਕਿਤੇ ਚੱਲ ਜਾਓ ਯਾਰ, ਸਾਡੇ ਕੋਈ ਨਹੀਂ ਸਿਰਦਰਦੀ ਨਹੀਂ ਲਈ ਜਾਂਦੀ। ਸਹੀ ਗੱਲ ਹੈ, ਕਿਉਂਕਿ ਇਹ 'ਚ ਮਿਹਨਤ ਬਹੁਤ ਆ ਪ੍ਰਾਪਰਟੀ ਮੈਨੇਜਮੈਂਟ ਹੈਗੀ ਹੈ ਜੀ, ਤੇ ਮਾਰਜਨ ਇੰਨਾ ਹਾਈ ਹੈ ਨਹੀਂਗਾ ਵੈਸੇ, ਹਨਾ? ਹੁਣ ਸਪੈਸ਼ਲੀ ਹੁਣ ਲੋਕਾਂ ਨੇ ਵੇਖੋ ਜੀ, ਹੁਣ ਗਰਾਜ 'ਚ ਰੀਅਲ ਸਟੇਟਾਂ ਖੋਲੀਆਂ ਗਈਆਂ। ਹੁਣ ਜਿਹੜੇ ਬੰਦੇ ਨੇ ਇੱਕ ਆਪਣੇ ਗਰਾਜ 'ਚ ਰੀਅਲ ਸਟੇਟ ਖੋਲ੍ਹਦਾ, ਕੋਈ ਖਰਚਾ ਹੀ ਨਹੀਂ ਹੈ। ਖਰਚਾ ਨਹੀਂ ਹੈਗਾ, ਸਹੀ ਹੈ। ਤੇ ਉਹ ਜਿੰਨਾ ਮਰਜ਼ੀ ਰੇਟ ਸੁੱਟੀ ਜਾਵੇ, ਖਰਚਾ ਹੁਣ ਸਟਾਫ ਨੂੰ ਦੇਣੇ ਆ, ਰੈਂਟ ਆ, ਜੇ ਆ ਉਹ ਹੈ, ਕਈ ਕੁਛ ਆ, ਤੁਹਾਨੂੰ ਪਤਾ ਹੀ ਆ। ਜੀ। ਤੇ ਆਪਾਂ ਅਗਰ ਮਨਾ ਕਰ ਦਈਦਾ, ਆਪਾਂ ਕਹਿੰਦਾ ਵੀ ਯਾਰ ਨਹੀਂ, ਆਪਾਂ ਅਫੋਰਡ ਹੀ ਨਹੀਂ ਕਰ ਪਾਉਂਦੇ, ਤੇ ਜੇ ਤੁਸੀਂ ਸਰਵਿਸ ਲੈਣੀ ਆ ਤੇ ਫਿਰ ਤੁਹਾਨੂੰ ਪੇ ਵੀ ਜ਼ਿਆਦਾ ਕਰਨੇ ਪੈਣੇ ਆ। ਹੁਣ ਭਾਜੀ ਤੁਸੀਂ ਰੇ ਵਾਈਟ ਨਾਲ ਹੋ, ਰਾਈਟ? ਬੜਾ ਵੱਡਾ ਬ੍ਰਾਂਡ ਆ, ਵੱਡੇ ਬ੍ਰਾਂਡ ਦੀ ਕੀ ਹੈਲਪ ਤੁਹਾਨੂੰ ਹੁੰਦੀ ਹੈ ਭਾਜੀ? ਵੱਡੇ ਬ੍ਰਾਂਡ ਦੀ ਇੱਕ ਤਾਂ ਇਹਨਾਂ ਦਾ ਟ੍ਰੇਨਿੰਗ ਬੇਸ ਬਹੁਤ ਤਕੜਾ, ਓਕੇ, ਸਪੈਸ਼ਲੀ ਰੇ ਵਾਈਟ ਦਾ। ਹੈਡ ਆਫਿਸ ਤੋਂ ਆ ਕੇ ਸਾਨੂੰ ਟ੍ਰੇਨ ਕਰਦੇ ਆ। ਉਹ 'ਚ ਹੈਗੀ ਆ ਸੇਲਸ ਟ੍ਰੇਨਿੰਗ, ਹੈਗੀ ਆ ਕਿੱਦਾਂ ਸੇਲਸ ਕਰਨੀ ਆ, ਆਕਸ਼ਨ ਟ੍ਰੇਨਿੰਗ ਆ। ਬੇਸਿਕਲੀ ਦੇ ਹੈਲਪ ਵਿਦ ਐਵਰੀ ਸਿੰਗਲ ਥਿੰਗ। ਟੈਕ ਦੇ ਵਿੱਚ ਬਹੁਤ ਸਪੋਰਟ ਆ। ਰੇ ਵਾਈਟ ਦਾ ਸਿਸਟਮ ਆ, ਡਾਟਾਬੇਸ ਦਾ ਸਿਸਟਮ ਆ ਜਿਹੜਾ CRM ਇਹਨਾਂ ਦਾ ਬਹੁਤ ਸਟਰੋਂਗ ਆ। ਮਤਲਬ ਵੀ there's no one have in Australia ਜਿਹੜਾ ਰੇ ਵਾਈਟ ਯੂਜ਼ ਕਰਦਾ, ਸੋ ਇੰਨਾ ਸਟਰੋਂਗ ਸਿਸਟਮ ਆ। ਸੋ ਦੂਜੀ ਸਭ ਤੋਂ ਵੱਡੀ ਗੱਲ ਆ, ਤੁਹਾਡੇ ਨਾਮ ਨਾਲ ਬ੍ਰਾਂਡ ਜੁੜਿਆ ਆ। ਹੁਣ ਮੇਰਾ ਨਾਮ ਰੌਕੀ ਆ, ਤੇ ਮੈਂ ਜਿਹੜੀਆਂ ਪੰਜਾਬੀ ਫੈਮਲੀਆਂ ਤੇ ਜਾਣਦੀਆਂ, ਚਲੋ ਜਿਹੜੇ ਆਸਟ੍ਰੇਲੀਅਨ ਆ, they don't know who we are, you know. So if I say Rocky from Ray White, so they will listen me. ਜੇ ਮੈਂ ਕਹਾਂ Rocky from ABCD Real Estate, ਤੇ ਹੈਂਗ ਬਹੁਤ ਛੇਤੀ ਕਰਦੇ ਤੁਹਾਡਾ ਫੋਨ। So it does, and especially Ray White, ਭਾਈ Australia White is one of the best real estate in Australia. ਜੀ। So we are a proud team here for Ray White Cash Rich. ਜੀ। ਸਟਾਫ ਕਿੰਨਾ ਤੁਹਾਡੇ ਕੋਲ? ਸਟਾਫ ਪ੍ਰੋਪਰਟੀ ਮੈਨੇਜਰਸ ਨੇ 3, ਬਾਕੀ ਮੈਂ, ਮੇਰੇ ਵਾਈਫ ਆ ਜੀ, ਤੇ ਬਾਕੀ ਆਪਣੇ ਕੋ ਜਿਹੜੇ ਮੁੰਡੇ ਸੇਲਸ ਏਜੰਟ ਆ, ਤੇ ਟੋਟਲ ਆਈ ਥਿੰਕ ਮੇਬੀ ਵੀ ਆਰ ਅਬਾਊਟ 20 ਆਫ ਅਸ ਜੀ। ਹਾਂਜੀ। ਹੁਣ ਜਦੋਂ ਭਾਜੀ ਤੁਹਾਡੇ ਕੋਲ ਇੱਕ ਟੀਮ ਹੋ ਜਾਂਦੀ ਆ, ਕਿ ਇਹਨੂੰ ਆਰਗੇਨਾਈਜ਼ ਕਰਨਾ, ਇਹਨਾਂ ਨਾਲ ਕੰਮ ਕਰਨਾ, ਇੱਕ ਟੀਮ ਨਾਲ ਕੰਮ ਕਰਨਾ, 20 ਬੰਦੇ ਦੀ ਟੀਮ ਆ, ਕੀ ਔਖਾ ਲੱਗਦਾ ਹੈ? ਔਖਾ ਭਾਈ ਬਹੁਤ, ਕਿਉਂਕਿ ਜਿੰਨੇ ਬੰਦੇ ਉਹਨਾਂ ਸਾਡੇ ਕੋਲ ਹੋਣਾ, ਆਹ ਕਰ ਦੋ, ਇਹ ਕਰ ਦੋ। ਬਟ ਮੈਂ ਤਾਂ ਇੰਜੋਏ ਕਰਦਾ ਵੈਸੇ ਜੀ। ਕਈ ਵਾਰੀ ਟਫ ਹੋ ਜਾਂਦਾ, ਕਿਉਂਕਿ ਲੱਗਦਾ ਹੈ ਕਿ ਪ੍ਰਾਪਰਟੀ ਸੇਲ ਕਰਤੀ ਤੇ ਕੰਮ ਖਤਮ ਹੋ ਗਿਆ, ਪਰ ਜਿਹੜਾ ਬੈਕ ਐਂਡ ਤੇ ਕੰਮ ਆ, ਜਿਹੜਾ ਐਡਮਿਨ ਦਾ ਕੰਮ ਆ ਜੀ, ਉਹ ਬਹੁਤ ਹਾਰਡ ਆ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਤੁਹਾਨੂੰ, ਜਿਹੜਾ ਹੁਣ AML ਦਾ ਨਵਾਂ ਲਾਅ ਆ ਗਿਆ ਇਹਨਾਂ ਦਾ,
ਹੁਣ ਉਹ ਕਾਫੀ ਸਟ੍ਰਿਕਟ ਆ, ਇਹਨਾਂ ਨੇ ਕਰਤਾ ਕਿ ਤੁਹਾਨੂੰ ਪੁੱਛਣਾ ਪੈਣਾ ਹਰ ਇੱਕ ਬਾਇਰ ਨੂੰ ਜਾਂ ਸੈਲਰ ਨੂੰ ਕਿੱਥੋਂ ਪੈਸੇ ਆ ਰਹੇ ਤੁਹਾਡੇ ਕੇ। ਏਜੰਟ ਦੀ ਵੀ ਡਿਊਟੀ ਕਰਤੀ ਇਹਨਾਂ ਨੇ ਕਿ ਏਜੰਟ ਨੂੰ ਵੀ ਪੁੱਛਣਾ ਪੈਣਾ ਜੀ। ਸੋ ਪਿੱਛੇ ਬੈਕ ਐਂਡ ਤੇ ਭਾਜੀ ਨਿੱਕਾ ਨਿੱਕਾ ਬਹੁਤ ਕੰਮ। ਅੱਜ ਤੁਸੀਂ ਸਕਸੈਸਫੁਲ ਹੋ ਇੰਡਸਟਰੀ ਦੇ ਵਿੱਚ, ਤੁਹਾਡੇ ਲਈ ਅੱਜ ਟਾਈਮ ਦੇ ਵਿੱਚ ਸਕਸੈਸ ਕੀ ਹੈ? ਕੀ ਸਕਸੈਸ ਦੇ ਮਾਇਨੇ ਬਦਲੇ ਹੈ? ਅੱਗੇ ਸਕਸੈਸ ਨੂੰ ਕਿਵੇਂ ਵੇਖਦੇ ਹੋ? ਭਾਈ ਆਪਾਂ ਤਾਂ ਕਦੀ ਸੋਚਿਆ ਨਹੀਂ ਵੀ ਸਕਸੈਸਫੁਲ ਹੈ। ਸਾਨੂੰ ਪੁੱਛ ਕੇ ਵੇਖੋ ਜਿਹੜੇ ਵੀ ਬਾਹਰ ਬੈਠੇ ਆ, ਬਾਹਰ ਰੌਕੀ ਪੁੱਲਰ ਹੋਈ ਪਈ ਆ, ਸਾਨੂੰ ਤਾਂ ਪਤਾ ਆ। ਆਪਾਂ ਵੇਖੋ ਭਾਈ, ਆਪਾਂ ਦੇ ਵਾਹਿਗੁਰੂ ਦੇ ਉੱਤੇ ਡੋਰਾਂ ਸੁੱਟੀਆਂ, ਉਹ ਜਿੱਧਰ ਨੂੰ ਲੈ ਕੇ ਜਾਂਦਾ ਉਧਰ ਨੂੰ ਲਈ ਜਾਂਦਾ। ਪਰ ਅਸੀਂ ਇੰਨੀ ਗਰੰਟੀ ਦਿੰਦੇ ਆ ਕਿ ਅਸੀਂ ਕੰਮ ਓਨੈਸਟਲੀ ਕਰਦੇ ਆ, ਕਿਸੇ ਦਾ ਕਦੀ ਮਾੜਾ ਨਹੀਂ ਕਰਦੇ। ਜੇ ਕਿਸੇ ਨੂੰ ਸਲਾਹ ਵੀ ਦਿੰਦੇ ਆ ਉਹਨੂੰ ਚੰਗੀ ਸਲਾਹ ਦੇਈਦੀ ਆ। ਜੇ ਕੋਈ ਰੀਅਲ estate ਏਜੰਟ ਬਣਨਾ ਚਾਹੁੰਦਾ ਜਾਂ ਖੋਲਣਾ ਚਾਹੁੰਦਾ ਉਹਨੂੰ ਵੀ ਉਦਾਂ ਦੀ ਸਲਾਹ ਦੇਈਦੀ ਆ ਜਿਹੜੀ ਆਪਣੇ ਭੈਣ ਭਰਾ ਨੂੰ ਦੇਈਦੀ ਆ, ਕਿਉਂਕਿ ਹਰ ਇੱਕ ਨੇ ਆਪਣੀ ਕਿਸਮਤ ਖਾਣੀ ਭਾਜੀ ਜੀ। ਸਹੀ ਹੈ। ਅਸੀਂ ਵਾਹਿਗੁਰੂ ਨੇ ਸਾਨੂੰ ਡਰਾਈਵਿੰਗ ਤੋਂ ਚੁੱਕ ਕੇ ਰੀਅਲ estate 'ਚ ਕਰਤਾ, ਤੇ ਰੀਅਲ estate ਏਜੰਟ ਬਣਨ ਤੋਂ ਬਾਅਦ ਸਾਨੂੰ ਐਜ਼ ਏ ਸਾਡਾ ਆਪਣਾ ਆਫਿਸ ਹੋ ਗਿਆ ਜੀ। ਸੋ ਇਹ ਕੁਦਰਤੀ ਭਾਜੀ ਚੀਜ਼ਾਂ ਬਣਦੀਆਂ। ਮੈਂ ਤੇ ਵੈਸੇ ਤੁਹਾਨੂੰ ਐਵੇਂ ਕਹਾਂ ਕੋਈ ਏਡਾ ਪਲਾਨ ਨਹੀਂ ਹੈਗਾ ਸੀਗਾ। ਇਹ ਵਾਹਿਗੁਰੂ ਨੇ ਹੀ ਸਾਰਾ ਜੇ ਚੱਲਿਆ ਬਸ। ਪਰ ਇਹੀ ਆ ਭਾਜੀ, ਮੈਨੂੰ ਲੱਗਦਾ ਮੇਰੀ ਤੇ ਸੁਜੈਸ਼ਨ ਇਹੀ ਆ ਲੋਕਾਂ ਨੂੰ ਜੀ ਵੀ ਯਾਰ ਓਨੈਸਟਲੀ ਚੱਲੋ, ਰੱਬ ਵੇਂਦਾ, ਉਹ ਹਰ ਇੱਕ ਦਾ ਸੋਚਦਾ ਆ, ਪਰ ਮਾੜਾ ਨਾ ਕਰੋ ਕਿਸੇ ਦਾ, ਭਲਾ ਕਰੋ ਤੇ ਆਪਣੇ ਆਪ ਹੀ ਤੁਹਾਡੇ ਰੱਬ ਕੰਮ ਕਰੀ ਜਾਂਦਾ, ਸਿੱਧੀਆਂ ਪਈ ਜਾਂਦੀਆਂ ਭਾਜੀ। ਤੁਸੀਂ ਕਹਿੰਦੇ ਤੁਸੀਂ ਸਕਸੈਸਫੁਲ ਨਹੀਂ ਹੈਗੇ, ਰਾਈਟ? ਮੈਨੂੰ ਕਿੰਨੀਆਂ ਸੇਲਾਂ ਕੀਤੀਆਂ ਅੱਜ ਤੱਕ ਭਾਈ? ਇਹ ਵੀ ਨਹੀਂ ਪਤਾ। ਨੰਬਰ ਦੱਸ ਦੋ, ਛੱਡ ਦੋ ਕੋਈ ਨੰਬਰ। ਅੱਛਾ ਚਲੋ ਇਹ ਦੱਸ ਦੋ। ਚਲੋ ਜਿੱਥੇ ਵੀ ਜਿਹੜੇ ਵੀ ਲੈਵਲ ਤੇ ਅੱਜ ਆਪਾਂ ਹੈਗੇ, ਤੁਸੀਂ ਹੈਗੇ ਹੋ, ਤੁਹਾਡੇ ਤੋਂ ਜਿਹੜਾ ਇੱਕ ਐਵਰੇਜ ਬੰਦਾ ਹੈ, ਹੁਣ ਹਰ ਕੋਈ ਤਾਂ ਪ੍ਰਿੰਸੀਪਲ ਨਹੀਂ ਨਾ ਹੈਗਾ। ਹਾਂਜੀ। ਉਹਦੇ ਚ ਤੁਹਾਡੇ ਚ ਕੀ ਡਿਫਰੈਂਸ? ਮੈਂ ਇਹ ਨਹੀਂ ਕਹਿੰਦਾ ਹੈ ਕੱਪੜੇ ਪਾਉਣ ਦਾ ਡਿਫਰੈਂਸ ਚਾਹੁੰਦਾ ਕਿ ਉਹ ਐਵਰੇਜ ਬੰਦੇ ਦਾ ਤੁਹਾਡੇ ਲੈਵਲ ਤੱਕ ਪਹੁੰਚਣ ਤੱਕ ਦਾ ਜਿਹੜਾ ਸਾਰਾ ਸਫ਼ਰ ਆ, ਜਿਹੜਾ ਮਾਈਂਡ ਸੈਟ ਹੈ, ਕੀ ਹੈ ਉਹਦੇ ਵਿੱਚ, ਕਿੰਨਾ ਕੁ ਫਰਕ ਹੁੰਦਾ ਆ? ਭਾਈ ਸਭ ਤੋਂ ਵੱਡਾ ਫਰਕ ਮੈਂ ਇਹ ਵੇਖਿਆ ਵੀ ਆਪਾਂ ਸੋਚਦੇ ਜ਼ਿਆਦਾ ਵਾਂ, ਕਰਦੇ ਘੱਟ ਆ ਜੀ। ਆਪਾਂ ਇਹ ਸੋਚਦੇ ਰਹਿੰਦੇ ਯਾਰ ਆਹ ਕਰ ਲਈਏ, ਯਾਰ ਆਹ ਕਰ ਲਈਏ, ਦੋਸਤਾਂ ਨਾਲ ਸਲਾਹ ਕਰਦੇ ਆ, ਫੈਮਿਲੀ ਨਾਲ, ਵਾਈਫ ਨਾਲ ਸਲਾਹ ਕਰਦੇ ਆ, ਪਰ ਆਪਾਂ ਕਰਦੇ ਨਹੀਂ। ਉਹ ਵਿੱਚੇ ਰਹਿ ਜਾਂਦਾ ਕੰਮ ਜਿਹਾ, ਉਹ ਜੋ ਟਾਈਮ ਲੰਘੀ ਜਾਂਦਾ। ਮੈਨੂੰ ਲੱਗਦਾ ਬੰਦਾ ਜੋ ਸੋਚਦਾ ਨਾ ਕਰ ਦੇਣਾ ਚਾਹੀਦਾ। ਉਹ ਓਪਰਚੁਨਿਟੀ ਇੱਕ ਵਾਰੀ ਬੰਦੇ ਨੂੰ ਭਾਵੇਂ ਫੇਲ ਹੋ ਜਾਓ ਯਾਰ, ਪਰ ਮੈਨੂੰ ਲੱਗਦਾ ਇੱਕ ਵਾਰੀ ਕਰ ਲੈਣਾ ਚਾਹੀਦਾ ਜੋ ਬੰਦੇ ਦੇ ਦਿਮਾਗ 'ਚ ਹੈਗੀ ਗੱਲ। ਹੁਣ ਤੁਸੀਂ ਫੇਲ ਹੋਣ ਦੀ ਗੱਲ ਕੀਤੀ, ਮੈਨੂੰ ਇਹ ਵੀ ਦੱਸ ਦਿਓ ਕਿ ਕਦੇ ਫੇਲ ਵੀ ਹੋਏ ਕਿਸੇ ਚੀਜ਼ ਦੇ ਵਿੱਚ? ਇੰਨੀਆਂ ਡੀਲਾਂ ਕੀਤੀਆਂ ਹੋਣੀਆਂ, ਕੋਈ ਫੇਲੀਅਰ? ਮੈਂ ਰੈਸਟੋਰੈਂਟ ਵੀ ਖੋਲਿਆ ਸੀ, ਮੈਨੂੰ ਲੱਗਦਾ ਉਹ ਏਡਾ ਵਧੀਆ ਕੰਮ ਨਹੀਂ ਹੈ। ਅੱਛਾ ਇੰਡੀਅਨ ਆਪਣਾ ਖੋਲਿਆ ਹੈ। ਅੱਛਾ, ਉਹ ਮੈਨੂੰ ਲੱਗਦਾ ਉਹ 'ਚ ਨਾ, ਉਹ ਮੈਂ ਟਰਾਈ ਕੀਤਾ ਸੀ ਕਿ ਯਾਰ ਇਹ ਵੀ ਕਰਕੇ ਵੇਖਦੇ ਨੇ, ਠੀਕ ਹੈ, ਪਰ ਉਹ ਮੈਨੂੰ ਨਾ ਫੈਮਿਲੀ ਨਾਲ ਨਹੀਂ ਸੂਟ ਕੀਤਾ। ਅੱਛਾ ਜੀ। ਉਹ ਜਦੋਂ ਨਿਆਣਿਆਂ ਦਾ ਸੌਣ ਦਾ ਟਾਈਮ ਹੋ ਜਾਂਦਾ ਸੀ, ਉਦੋਂ ਹੀ ਰੈਸਟੋਰੈਂਟ ਹੋ ਜਾਂਦਾ ਹੈ। ਓਕੇ। ਤੇ ਫਿਰ ਉਹ ਨਾ ਥੋੜੀ ਫੈਮਿਲੀ ਦੀ ਜਿਹੜੀ ਨਾ ਉਹ ਗੈਦਰਿੰਗ ਉਹ ਖਰਾਬ ਹੋਣੀ ਸ਼ੁਰੂ ਹੋ ਗਈ। ਮਤਲਬ ਬੇਸਿਕਲੀ ਖਰਾਬ ਨਹੀਂ ਹੋਈ, ਲੇਕਿਨ ਮੈਨੂੰ ਲੱਗਣ ਲੱਗ ਪਿਆ ਯਾਰ ਮੈਂ ਆਪਣੀ ਫੈਮਿਲੀ ਨੂੰ, ਮਤਲਬ ਉਹ ਵਿਚਾਰੇ ਸੌਂਦੇ ਆ, ਜਦੋਂ ਮੈਂ ਜਾਣਾ ਸੁੱਤੇ ਹੋਣੇ ਆ, ਜਦੋਂ ਮੈਂ ਸਵੇਰੇ ਸੁੱਤਾ ਹੋਣਾ, ਸਕੂਲੇ ਚੱਲ ਜਾਣਾ, ਤੇ ਯਾਰ ਕੀ ਕਰਨੇ ਪੈਸੇ ਇਹਦੇ ਨਾਲ, ਜਿਹੜਾ ਆਮ ਸਿੰਪਲ ਜਿਹਾ ਕੰਮ ਉਹ ਕਰੀ ਜਾ ਚੁੱਪ ਕਰਕੇ। ਪਰ ਆਹ ਸਿੰਪਲ ਦਾ ਕੰਮ ਨਹੀਂ ਹੈਗਾ, ਤੁਸੀਂ ਬੜਾ ਤਕੜਾ ਚੁੱਕਾ। ਨਹੀਂ ਇਹ ਤੇ ਚਲੋ ਫਿਰ ਉਹੀ ਏਦਾਂ ਬਣੀ ਦਿਮਾਗ 'ਚ ਆਈ ਗੱਲ ਵੀ ਚੱਲ ਯਾਰ ਰੀਅਲ estate ਦਾ ਕਰਦੇ ਆ, ਲੌਂਗ ਗੇਮ ਆਏ ਵੀ ਜੇ ਮੈਂ 60-70 ਸਾਲਾਂ ਦਾ ਵੀ ਹੋ ਜਾਏ ਬੰਦਾ, ਤੇ ਬੰਦਾ ਕੰਮ ਤੇ ਕਰ ਸਕਦਾ ਨਾ। ਪਰਿਵਾਰ ਨੂੰ ਕਿਵੇਂ ਲਿਆਉਣ ਬਾਰੇ ਫਿਰ ਸੋਚਿਆ ਕਿ ਇਹੀ ਰੀਜ਼ਨ ਸੀਗਾ ਕਿ ਯਾਰ ਘਰੋਂ ਦੂਰ ਰਹੀਦਾ ਆ, ਯਾਰ ਇੰਡੀਅਨ ਰੈਸਟੋਰੈਂਟ ਚਲਾ ਕੇ ਦੇਖ ਲਿਆ, ਉਹ ਕੰਮ ਨਹੀਂ ਕੀਤਾ, ਹੁਣ ਚੱਲ ਪਰਿਵਾਰ ਨੂੰ ਵੀ ਨਾਲ? ਮੇਰੀ ਵਾਈਫ ਦੀ ਤੇ ਹਮੇਸ਼ਾ ਸਪੋਰਟ ਰਹੀ ਹੈ ਵੈਸੇ ਮੇਰੇ ਨਾਲ। ਵਾਈਫ ਨੇ ਕੰਮ ਉਹਦਾ ਪਹਿਲਾਂ ਬਹੁਤ ਘੱਟ ਕੀਤਾ। ਮੈਂ ਆਪ ਹੀ ਕਿਹਾ ਵੀ ਜਿਹੜਾ ਅਸੀਂ ਨਿਆਣੇ ਆਪਣੇ ਕਿੰਡੀ ਨਹੀਂ ਭੇਜਣੇ, ਹਾਂਜੀ, ਵੀ ਕੋਈ ਨਹੀਂ ਹੁੰਦਾ, ਜੋ ਹੈਗਾ ਅਸੀਂ ਉਹ 'ਚ ਸਾਰ ਲਾਂਗੇ। ਤੂੰ ਮਤਲਬ ਨਿਆਣੇ ਜਿੰਨਾ ਚਿਰ ਸਕੂਲੇ ਨਹੀਂ ਜਾਂਦੇ, ਤੂੰ ਘਰੇ ਰਹਿਣਾ, ਤੂੰ ਨਿਆਣੇ ਦਾ ਐਵੇਂ ਕਿਉਂ ਫਾਇਦਾ ਨਹੀਂ ਹੈਗਾ ਕੋਈ। ਵੀ ਚਲੋ ਨਿਆਣੇ ਨੂੰ ਚਲੋ ਸੰਸਕਾਰ ਚੰਗੇ ਮਿਲ ਜਾਣ ਭਾਜੀ, ਉਹ ਬੜੀ ਵੱਡੀ ਗੱਲ ਹੈ। ਸਹੀ ਹੈ। ਤੇ ਇੰਨੀ ਕੁ ਰੱਬ ਦੀ ਕਿਰਪਾ ਸੋ ਫਾਰ ਅਜੇ ਜੀ ਕਿ ਰੱਬ ਨੇ ਚਲੋ ਬੱਚਿਆਂ ਨੂੰ ਇਹ ਆ ਕਿ ਵਧੀਆ ਸੰਸਕਾਰ ਦਿੱਤੇ ਆ, ਇੱਜ਼ਤ ਮਾਣ ਕਰਦੇ ਆ। ਜਿਹੜਾ ਵੀ ਕੋਈ ਸਾਡਾ ਯਾਰ ਦੋਸਤ ਆ, ਜਦੋਂ ਉਹਨਾਂ ਨੂੰ ਮਿਲਦੇ ਆ ਜੀ, ਸੋ ਉਹਦੇ ਨਾਲ ਥੋੜੀ ਜਿਹੀ ਹੋਰ ਖੁਸ਼ੀ ਜ਼ਿਆਦਾ ਮਿਲਦੀ ਹੈ ਜੀ।
ਆ ਪੈਸਾ ਢੇਲਾ ਤੇ ਚਲੋ ਹੈਗਾ ਹੀ ਹੈਗਾ, ਚਲੋ ਇਹ ਵੀ ਅਸੀਂ ਮਿਹਨਤ ਕਰਦੇ ਆ, ਜੇ ਪੈਸਾ ਨਾ ਬਣੇ ਤੇ ਫਿਰ ਇਹਨੂੰ ਮੋਟੀਵੇਸ਼ਨ ਹੀ ਨਹੀਂ ਮਿਲਦੀ। ਐਜ਼ ਅ ਪੰਜਾਬੀ ਹੋਣ ਕਰਕੇ ਮੈਨੂੰ ਪਤਾ ਹੈ ਜਿਹੜੀ ਤੁਸੀਂ ਪਰਿਵਾਰ ਦੀ ਵੈਲਿਊਜ਼ ਦੀ ਗੱਲ ਕਰਦੇ ਹੋ ਨਾ, ਉਹ ਹੁਣ ਤੁਸੀਂ ਆਪਣੇ ਬਿਜ਼ਨਸ ਵੱਲ ਵੇਖਦੇ ਹੋ, ਰਾਈਟ, ਆਪਣੇ ਵਾਈਫ ਵੱਲ ਵੇਖਦੇ ਹੋ, ਬੱਚਿਆਂ ਵੱਲ ਵੇਖਦੇ ਹੋ, ਡੂ ਯੂ ਫੀਲ ਪ੍ਰਾਊਡ ਆਫ ਯੋਰਸੈਲਫ? ਜੇ ਭਾਈ ਆਈ ਆਲਵੇਜ਼ ਫੀਲ ਪ੍ਰਾਊਡ ਮਾਈਸੈਲਫ। ਜੀ ਮੈਂ ਤਾਂ ਜਿੱਦਾਂ ਕਿਹਾ ਸੀ, ਜਿਹੜੇ ਹੋਸਟਲ ਵਾਲੇ ਆ ਨਾ, ਅਸੀਂ ਬੋਰਡਿੰਗ ਸਕੂਲਾਂ 'ਚ ਪੜ੍ਹੇ ਆ, ਜੀ ਤੇ ਸਾਨੂੰ ਉਹੀ ਵੀ ਸਾਨੂੰ ਉਹਨਾਂ ਨੇ ਕੁੱਟ ਮਾਰ ਕੇ ਇੰਨਾ ਕੁ ਬਣਾ ਦਿੱਤਾ ਕਿ ਤੁਸੀਂ ਆਪੇ ਕਰ ਲਓ ਜੋ ਕਰਨਾ। ਠੀਕ ਹੈ ਠੀਕ ਤੇ ਹੈ। ਅਸੀਂ ਜੋ 5ਵੀਂ ਦੇ ਨਿਕਲੇ ਬਾਹਰ ਘਰੋਂ, ਤੁਹਾਨੂੰ ਦੱਸਿਆ, ਹਾਂਜੀ, ਉਸ ਤੋਂ ਬਾਅਦ 'ਚ ਘਰ ਹੀ ਨਹੀਂ ਕਦੀ ਗਏ। ਘਰਦਿਆਂ ਦਾ ਕੀ ਰਿਐਕਸ਼ਨ ਹੁੰਦਾ ਹੈ ਜਦੋਂ ਤੁਹਾਡੇ ਉਹ ਵੇਖਦੇ, ਰਿਸ਼ਤੇਦਾਰ ਵੇਖਦੇ, ਕਦੇ ਆਇਆ ਯਾਰ ਕੀ ਯਾਰ ਤੇਰਾ ਤਾਂ ਯਾਰ ਬਿਲਬੋਰਡ ਲੱਗੇ ਹੋਏ ਆ ਉੱਥੇ ਯਾਰ, ਕਹਿੰਦਾ ਤੂੰ ਤਾਂ ਏਦਾਂ ਬਣ ਗਿਆ? ਨਹੀਂ ਭਾਈ, ਮੇਰੇ ਨਾ ਜ਼ਿਆਦਾ ਰਿਲੇਟਿਵ, ਮੇਰੇ ਚਾਚੇ ਤਾਏ ਤੇ ਜੇ ਉਹ ਸਾਰੇ ਉੱਥੇ ਰਹਿੰਦੇ ਕੈਨੇਡਾ, ਜੀ ਤੇ ਇੱਕੋ ਹੀ ਸਾਡਾ ਪਰਿਵਾਰ ਆ, ਉਹ ਉੱਥੇ ਰਹਿੰਦਾ ਆ। ਮੇਰੀ ਸਪੋਰਟਸ ਫੈਮਿਲੀ ਆ, ਮੇਰੀ ਸਾਰੀ ਓਕੇ, ਜਿਹੜੀ ਬੈਕਗ੍ਰਾਉਂਡ ਆ ਸਾਡੀ। ਮੇਰੇ ਫਾਦਰ ਸਾਹਿਬ ਵੀ ਸਪੋਰਟਸ ਕਰਦੇ ਰਹੇ ਆ, ਆਲਰਾਈਟ, ਉਹ ਨੈਸ਼ਨਲ ਐਥਲੀਟ ਸੀ, ਉਹ ਵੀ 400 ਹਰਡਲਸ। ਅੱਛਾ ਜੀ, ਤੇ ਮੇਰੇ ਤਾਇਆ ਜੀ, ਉਹ 올림픽ੀਅਨ ਆ 1956 ਹਾਈ ਜੰਪ ਇੰਡੀਆ ਨੂੰ। ਵੈਰੀ ਨਾਈਸ। ਤਾਂ ਹੀ ਇਜ਼ ਆਲਸੋ ਅ ਏਸ਼ੀਅਨ ਰਿਕਾਰਡ ਹੋਲਡਰ ਫॉर ਹਾਈ ਜੰਪ। ਅੱਛਾ ਜੀ, ਹਾਂ, ਵਾਹ, ਸੋ ਅਜੀਤ ਸਿੰਘ ਭੁੱਲਰ। ਵੈਰੀ ਨਾਈਸ। ਸੋ ਸਾਡੀ ਫੈਮਿਲੀ ਜ਼ਿਆਦਾ ਸਪੋਰਟਸ ਨਾਲ ਰਿਲੇਟਡ ਹੀ, ਜ਼ਿਆਦਾ ਸਾਰੇ ਪੰਜਾਬ ਪੁਲਿਸ ਚ ਭਰਤੀ ਹੋਏ ਸੀ, ਅੱਛਾ। ਉਹ ਸਪੋਰਟਸ ਕੋਟੇ ਵਿੱਚ ਜਿਹੜੇ ਬੰਦੇ। ਤਾਂ ਠੀਕ ਹੈ। ਤੇ ਉਹ ਮਤਲਬ ਉੱਥੋਂ ਫਿਰ ਜ਼ਿਆਦਾ ਅਸੀਂ ਖੁੱਲੇ ਜਿਹੇ ਬੰਦੇ, ਕਿਉਂਕਿ ਅਸੀਂ ਸਾਰੇ ਤੇ ਫਾਰਮਰ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਜੀ, ਸੋ ਕਦੀ ਇਦਾਂ ਦਾ ਹੋਇਆ ਨਹੀਂ ਆਪਣੇ। ਹੁਣ ਜਿੱਦਾਂ ਇੱਕ ਫੈਮਿਲੀ ਉੱਥੇ ਆ, ਅਸੀਂ ਚਾਹੁੰਦੇ ਆ ਕਿ ਯਾਰ ਵੀ ਉਹ ਸਾਡੀ ਫੈਮਿਲੀ ਜਿਹੜੀ ਉੱਥੇ ਸੁਖੀ ਰਵੇ, ਆਫ ਕੋਰਸ, ਤੇ ਉਹ ਵੀ ਵਧਣ ਫੁੱਲਣ। ਤੇ ਮੈਨੂੰ ਲੱਗਦਾ ਭਾਜੀ ਵੀ ਜੇ 3-4 ਭਰਾ ਆ ਨਾ, ਤੇ ਜਾਂ ਯਾਰ ਦੋਸਤ ਆ, ਉਹ ਸਾਰੇ ਇੱਕ ਲੈਵਲ ਦੇ ਹੋਣ ਤੇ ਉਹ ਮਜ਼ਾ ਜੀਣ ਦਾ ਅਲੱਗ ਵੱਖਰਾ ਹੁੰਦਾ। ਜੇ ਇੱਕ ਜ਼ਿਆਦਾ ਪੈਸੇ ਵਾਲਾ, ਇੱਕ ਘੱਟ ਪੈਸਾ, ਫਿਰ ਮਜ਼ਾ ਨਹੀਂ ਆਉਂਦਾ ਜੀਣ ਦਾ। ਜੀ ਜੀ, ਜੇ ਸਾਰਿਆਂ ਕੋਲ ਬਰਾਬਰ ਹੋਵੇ, ਹੁਣ ਵੀ ਯਾਰ ਵੀ ਇਹਨੇ ਫਰਾਰੀ ਰੱਖੀ ਆ, ਤੇ ਜੇ ਮੈਂ ਇਕੱਲਾ ਫਰਾਰੀ ਭਜਾਈ ਜਾਵਾਂ ਰੋਡ ਤੇ ਉਹ ਚੰਗੀ ਨਹੀਂ ਲੱਗਣੀ। ਸਹੀ ਹੈ ਸਹੀ ਹੈ। ਤੇ ਜੇ ਸਾਰਿਆਂ ਕੋਲ ਹੋਵੇ ਤੇ ਆਪਾਂ ਵੀ ਗੋ ਫॉर ਅ ਰਾਈਡ। ਜੀ ਜੀ ਜੀ। ਸੋ ਮੈਨੂੰ ਲੱਗਦਾ ਸਾਰੇ ਭੈਣ ਭਰਾ ਬਰਾਬਰ ਹੋਣੇ ਚਾਹੀਦੇ ਆ। ਜੀ ਜੀ ਜੀ। ਸੋ ਵਧੀਆ, ਉਹ ਸਾਡੇ ਤੇ ਪ੍ਰਾਊਡ ਫੀਲ ਕਰਦੇ ਆ ਸਾਰੇ ਹੀ। ਤੇ ਬਾਕੀ ਭਾਜੀ ਥੋੜੀ ਜਿਹੀ ਉਹ ਗੱਲ ਤੇ ਉਹੀ ਆ ਵੀ ਹਰ ਇੱਕ ਨੇ ਆਪਣੀ ਕਿਸਮਤ ਖਾਣੀ ਹੈ। ਮੈਨੂੰ ਪਤਾ ਭਰਜਾਈ ਆਪਣੇ ਆਸਟ੍ਰੇਲੀਅਨ ਵਾਈਟ ਨੇ, ਰਾਈਟ, ਉਹ ਮੈਨੂੰ ਉਹਦਾ ਵੀ ਥੋੜਾ ਸਾਨੂੰ ਦੱਸੋ ਕਿ ਉਹ ਕਿੱਦਾਂ ਸੀਗੀ, ਜਿਹੜੀ ਟੋਨ ਅਪ ਸੀਗੀ। ਇਹ ਮੈਨੂੰ ਪਤਾ ਹੈ ਕਿ ਬਾਹਰੋਂ ਕੋਈ ਮੈਂਬਰ ਆਉਣਾ ਕਿਸੇ ਡਿਫਰੈਂਟ ਕਮਿਊਨਿਟੀ ਦਾ, ਕਹਿੰਦੇ ਯਾਰ ਤੂੰ ਕੀ ਕਰੀ ਜਾਂਦਾ ਯਾਰ, ਹਨਾ, ਕੁਛ ਏਦਾਂ ਦਾ ਵੀ ਸੀਗਾ? ਦੇ ਵੈਲਕਮਡ ਯੂ ਵਿਦ ਓਪਨ ਆਰਮਸ? ਨਹੀਂ, ਇੱਕ ਤਾਂ ਚਲੋ ਜਿਹੜਾ ਭਾਜੀ ਕਲਚਰ ਦਾ ਹੈਗਾ ਨਾ, ਜਿਹੜਾ ਅਸੀਂ ਤੇ ਹੁਣ ਇੰਡੀਆ ਦੇ ਜੰਮੇ ਪਲੇ ਆ ਜੀ, ਤੇ ਜਿਹੜੇ ਇੱਥੇ ਦੇ ਜੰਮੇ, ਡਿਫਰੈਂਸ ਹੈਗਾ। ਚਾਹੇ ਉਹ ਪੰਜਾਬੀ ਆ ਤੇ ਚਾਹੇ ਉਹ ਕੋਈ ਵਾਈਟ ਫੈਮਿਲੀ, ਕੋਈ ਵੀ ਆ, ਉਹਨਾਂ ਦਾ ਡਿਫਰੈਂਸ ਆ ਜੀ। ਤੇ ਉਹ ਕਲਚਰ ਦਾ ਬਹੁਤ ਡਿਫਰੈਂਸ, ਕਿਉਂਕਿ ਆਪਣੀ ਉਹ ਮਿਲਦੀ ਨਹੀਂ ਹੈ, ਸੋਚ ਜਿੱਦਾਂ ਮਿਲਦੀ ਨਹੀਂ ਹੈ। ਹਾਂ, ਸਹੀ ਹੈ। ਬਟ ਮੇਰੇ ਵਾਈਫ ਨੇ ਬਹੁਤ ਗਿਵ ਅਪ ਕੀਤੀਆਂ ਚੀਜ਼ਾਂ ਮੇਰੇ ਲਈ। ਜੀ ਜੀ। ਤੇ ਆਈ ਥਿੰਕ ਉਹਦੀ ਦੇਣ ਜ਼ਿਆਦਾ ਸਾਡੀ ਮੈਰਿਜ ਨੂੰ ਕਮਿਟਡ ਕਰਨ ਲਈ। ਜੀ, ਕਿਉਂਕਿ ਮੈਰਿਜ ਮੈਨੂੰ ਲੱਗਦਾ ਕਿ ਇਟਸ ਨਾਟ ਆਲਵੇਜ਼ ਅ ਹੈਪੀ ਟਾਈਮ ਇਨ ਮੈਰਿਜ। ਓ ਨੈਵਰ। ਹਾਂ, ਸੋ ਪਰ ਮੇਰੀ ਵਾਈਫ ਦੀ ਦੇਣ ਜ਼ਿਆਦਾ ਵਾ ਸਾਡੇ ਰਿਲੇਸ਼ਨਸ਼ਿਪ 'ਚ, ਵੀ ਉਹਨੇ ਗਿਵ ਅਪ ਕੀਤੀਆਂ ਬਹੁਤ ਚੀਜ਼ਾਂ ਜੀ, ਮੇਰੇ ਲਈ। ਜੀ ਜੀ ਜੀ। ਸੋ ਜੇ ਮੈਨੂੰ ਕਹਿਣਾ ਵੀ ਮੈਂ ਰੀਅਲ ਸਟੇਟ ਦਾ ਕਰੀ, ਉਹਨੇ ਕਹਿਣਾ ਚੱਲ ਕਰ ਲੈਨੇ ਆ। ਠੀਕ ਹੈ। ਇਹ ਕਹਿਣਾ ਵੀ ਅਸੀਂ ਆਹ ਕਰੀ, ਉਹਨੇ ਕਹਿਣਾ ਚੱਲ ਕਰ ਲੈਨੇ ਆ। ਭਾਜੀ ਇਹ ਵੀ ਬੜਾ ਜ਼ਰੂਰੀ ਹੈ ਨਾ ਕਿ ਇੱਕ ਜਿਹੜਾ ਸਾਥੀ ਤੁਹਾਡਾ ਹੋਵੇ, ਜੇ ਤੁਸੀਂ ਕਿਹਾ ਕਿ ਮੈਂ ਆਹ ਕਰਨਾ ਤਾਂ ਕਿੰਤੂ ਪਰੰਤੂ ਨਾ ਕਰਦੇ ਹੋਏ ਕਹਿ ਦੇ ਕਿ ਤੁਰ ਪੈ ਚੱਲ। ਹਾਂਜੀ ਹਾਂਜੀ, ਉਹੀ ਤਾਂ ਬਿਜ਼ਨਸ ਮਾਈਂਡਸੈਟ ਹੈ ਨਾ। ਪਹਿਲਾਂ ਛਾਲ ਮਾਰ ਕੇ ਵੇਖ ਲਓ, ਬਾਅਦ ਚ ਦੇਖਾਂਗੇ ਲੱਤ ਟੁੱਟੀ ਕਿ ਬਾਂਹ ਟੁੱਟੀ। ਨਹੀਂ, ਉਹ ਥੋੜਾ ਜਿਹਾ ਆਈ ਥਿੰਕ ਜਿਹੜੇ ਆਪਣੇ ਪੰਜਾਬ ਤੋਂ ਆਈਆਂ ਫੈਮਲੀਆਂ ਇੱਥੇ, ਇਹੀ ਆ ਵੀ ਆਪਾਂ ਨੰਬਰ ਘੱਟ ਕਰਦੇ ਆ, ਵੀ ਯਾਰ ਜੇ ਮੈਂ 10 ਲਾਉਂਗਾ ਤੇ ਮੇਰੇ ਕਿੰਨੇ ਬਣਦੇ ਆ। ਹਾਂ, ਅਸੀਂ ਤੇ ਕਹਿੰਦੇ ਵੀ ਚੱਲ ਇੱਕ ਵਾਰੀ ਲਾ ਦਈਏ, ਵੇਖੀਏ ਵੀ ਯਾਰ ਇਹ ਚੱਲੂਗਾ ਤਾਂ ਵੀ ਠੀਕ ਆ। ਬਾਅਦ ਚ ਇਹ ਤੇ ਨਹੀਂ ਸੋਚਾਂਗੇ ਯਾਰ ਕਰ ਲੈਂਦਾ ਤੇ ਚੰਗਾ ਰਹਿਣਾ ਸੀ। ਸਹੀ ਗੱਲ ਹੈ, ਕਿਉਂਕਿ ਆਪਾਂ ਘਰੋਂ ਤਾਂ ਨਿਕਲੇ ਹੀ ਆ ਨਾ, ਪਿੱਛੋਂ ਤਾਂ ਨਿਕਲ ਕੇ ਇੱਥੇ ਆਈ ਆ, ਕੀ ਗਵਾਲਾਂਗੇ ਵੱਧ ਤੋਂ ਵੱਧ? ਕੱਲੀ ਸਾਨੂੰ ਸਾਡੇ ਪੀਅਰ ਤੱਕ ਹੁੰਦਾ, ਜੇ ਪੀਅਰ ਉਹ ਸਟਰੋਂਗ ਹੋ ਗਏ, ਹੋਰ ਕੀ ਗਵਾਲਾਂਗੇ ਅਸੀਂ? ਬਿਲਕੁਲ ਬਿਲਕੁਲ। ਪਰ ਆਪਾਂ ਉਹ ਸਟੈਪ ਲੈ ਹੀ ਨਹੀਂ ਪਾਉਂਦੇ ਹੈਗੇ, ਕਿਉਂਕਿ ਉਹਨਾਂ ਲੱਗਦਾ ਯਾਰ ਕਿ ਨਹੀਂ ਯਾਰ ਨਾ ਲਈਏ ਨਾ। ਉਹੀ ਮੈਂ ਤੁਹਾਡੇ ਨਾਲ ਜਿਹੜੀ ਅੱਗੇ ਗੱਲ ਕੀਤੀ ਆ, ਮੈਂ ਸੋਚਦੇ ਜ਼ਿਆਦਾ ਆਹ ਕਰਨਾ ਪਰ ਅਸੀਂ ਕਰਦੇ ਕੁਛ ਨਹੀਂ ਆ।
ਮੇਰਾ ਤਾਂ ਇਹੀ ਸਲਾਹ ਯਾਰ, ਜੇ ਤੁਸੀਂ ਸੋਚਦੇ ਕੋ ਨਾ ਕਰ ਦੋ ਇੱਕ ਵਾਰੀ। ਹੁਣ ਅੱਜ ਦੇ ਨਾਰਮਲ ਡੇ ਦੇ ਵਿੱਚ ਰੌਕੀ ਭੁੱਲਰ ਦਾ ਡੇ ਕਿੱਦਾਂ ਦਾ ਹੁੰਦਾ? ਸਵੇਰ ਤੋਂ ਲੈ ਕੇ ਕਿੰਨੇ ਵਜੇ ਤੁਸੀਂ ਉੱਠਦੇ ਹੋ, ਸ਼ਾਮ ਤੱਕ ਕਿੰਨਾ ਚੱਲਦਾ ਹੈ ਦਿਨ? ਸਵੇਰੇ ਭਾਈ ਮੇਰਾ ਇੱਕੋ ਸ਼ੌਂਕ ਆ, ਮੈਂ ਪਹਿਲਾਂ ਆਪਣੇ ਬੇਟੇ ਨੂੰ ਬੱਸ ਸਟਾਪ ਤੇ ਛੱਡ ਕੇ ਆਉਣਾ, ਅੱਛਾ ਉਹ ਤੁਰੇ ਤੁਰੇ ਜਾਂਦੇ ਗੱਲਾਂ ਗੁੱਲਾਂ ਮਾਰ ਲਈਦੀਆਂ ਇੱਕ ਦੋ, ਅੱਛਾ ਜੀ। ਕਿਉਂਕਿ ਮੈਨੂੰ ਲੱਗਦਾ ਉਹ ਗੱਲਾਂ ਜਿਹੜੀਆਂ ਉਹਨੇ ਤੇ ਮੈਂ ਕਰ ਲੈਣੀਆਂ ਉਸ 5-10 ਮਿੰਟ 'ਚ, ਉਹ ਬਾਅਦ 'ਚ ਨਹੀਂ ਹੋਣੀਆਂ, ਮੈਨੂੰ ਜਿੱਥੋਂ ਤੱਕ ਲੱਗਦਾ। ਜੀ ਜੀ ਜੀ। ਤੇ ਹਰ ਇੱਕ ਦੀ ਬਾਕੀ ਸੋਚ ਵੱਖਰੀ ਆ। ਕਿੰਨੇ ਵਜੇ ਉੱਠ ਜਾਂਦੇ ਹੋ ਸਵੇਰੇ? ਸਵੇਰੇ ਮੈਨੂੰ ਨੀਂਦ ਬੜੀ ਪਿਆਰੀ ਆ, ਪਰ ਮੈਨੂੰ ਉੱਠਣਾ ਪੈਂਦਾ, ਮੈਂ 7 ਵਜੇ ਉੱਠੀਦਾ। 7 ਵਜੇ। ਰਾਤ ਨੂੰ ਕਿੰਨੇ ਵਜੇ ਰਾਤ ਨੂੰ ਲੇਟ ਸੌਂਈਦਾ। ਸੌਂਈਦਾ ਕਰਨ ਨੂੰ। ਤੇ ਮੈਨੂੰ ਸਪੋਰਟਸ ਵੇਖਣ ਦੀ ਵੀ ਆਦਤ ਆ, ਫਿਰ ਸਪੋਰਟਸ ਮੈਂ ਫਿਲਮਾਂ ਵੇਖੀ ਦੀਆਂ ਨਹੀਂ ਜ਼ਿਆਦਾ, ਮੈਂ ਸਪੋਰਟਸ ਹੀ ਵੇਖੀ ਦੀ ਹੈ। ਕਿਉਂਕਿ ਭਾਜੀ ਬੜਾ ਸਟ੍ਰੈਸਫੁਲ ਵੀ ਹੈ ਨਾ ਇਨਵਾਇਰਨਮੈਂਟ, ਰਾਈਟ? ਰੀਅਲ ਸਟੇਟ ਦਾ ਡੀਲਾਂ ਕਰਨੀਆਂ ਹਮੇਸ਼ਾ ਟੈਨਸ਼ਨ 'ਚ, ਅੱਛਾ ਯਾਰ ਆਹ ਡੀਲ ਕਿਤੇ ਮਿਸ ਨਾ ਹੋ ਜਾਏ, ਹਨਾ? ਤੁਹਾਨੂੰ ਫਿਰ ਉਦਾਂ ਦਾ ਉਹ ਵੀ ਘਰੇ ਜਾ ਕੇ ਉਹ ਐਟਮੋਸਫੀਅਰ ਵੀ ਤਾਂ ਚਾਹੀਦਾ ਹੈ ਨਾ, ਕਿ ਯਾਰ ਥੋੜਾ ਜਿਹਾ ਤੁਸੀਂ ਇਹ ਚੀਜ਼ਾਂ ਲੈਟ ਆਫ ਕਰ ਦੋ ਸਾਰੀਆਂ, ਹਨਾ? ਰਾਈਟ? ਇਹ ਹੁੰਦਾ ਹੀ ਹੈ ਜੀ ਸਾਡੇ ਨਾ ਐਕਚੁਅਲੀ ਵਧੀਆ ਚੀਜ਼, ਉਹ ਚਲੋ ਆਈ ਥਿੰਕ ਮੈਲਬਨ 'ਚ ਵੀ ਹੈਗੀ ਆ, ਪਰ ਬ੍ਰਿਸਬੇਨ ਦੇ ਵਿੱਚ ਜਿੱਦਾਂ ਸਾਡੇ ਕੋਲ ਇੱਥੇ ਪੰਜਾਬੀ ਕਲੱਬ ਨੇ, ਜੀ ਜੀ। ਇੱਥੇ ਕੈਲਮਵੇਲ ਆ, ਤੇ ਉਹ ਮੈਂ ਉਸ ਕਲੱਬ ਦਾ ਪਾਰਟ ਆ, ਤੇ ਮੈਂ ਇੱਕ ਟੀਮ ਆ ਅੰਡਰ 12 ਸੌਕਰ ਦੀ, ਮੈਂ ਉਹਨੂੰ ਟ੍ਰੇਨ ਕਰਦਾ। ਅੱਛਾ ਅੱਛਾ। ਹਾਂ, ਕਿਉਂ ਮੈਨੂੰ ਫੁੱਟਬਾਲ ਦਾ ਸ਼ੌਂਕ ਆ, ਹਾਂ, ਤੇ ਉਹ એનર્ਜੀ ਨਾ, ਉਹ ਜਿਹੜੀ ਮੇਰੀ ਸਟ੍ਰੈਸ ਆ ਉਹ ਦੂਰ ਕਰ ਦਿੰਦੀ ਹੈ, ਕਿਉਂ ਮੈਨੂੰ ਆਪ ਖੇਡਣ ਦਾ ਸ਼ੌਂਕ ਆ, ਤੇ ਅਸੀਂ 3-4 ਦਿਨ ਖੇਡੀਦਾ ਵੀ ਆ। ਵਾਹ। ਤੇ ਨਾਲ ਫਿਰ ਇੱਕ ਦਿਨ ਜਿਹੜੇ ਬੱਚੇ ਆ ਉਹਨਾਂ ਨੂੰ ਟ੍ਰੇਨ ਕਰੀਦਾ ਜੀ। ਤੇ ਉਹ ਸਾਰੀ ਸਟ੍ਰੈਸ ਨਾ, ਮੇਰੇ ਦੋ ਹੀ ਕੰਮ ਆ ਬਸ, ਜਾਂ ਕੰਮ ਆ ਤੇ ਜਾਂ ਫੁੱਟਬਾਲ, ਓਕੇ। ਤੇ ਜਾਂ ਫੈਮਿਲੀ ਨੂੰ ਟਾਈਮ। ਕੀ ਡਿਫੈਂਡਰ ਹੋ, ਕੀ ਹੋ ਤੁਸੀਂ? ਜਿੱਥੇ ਮਰਜ਼ੀ ਖੇਡ ਲੈਂਦਾ। ਜੇ ਅੱਜ ਰੱਬ ਨਾ ਕਰੇ, ਹਨਾ, ਅੱਜ ਇਹ ਭਾਜੀ ਸਾਰਾ ਕੁਝ ਤੁਹਾਡੇ ਖੁੱਜ ਜੇ, ਹਾਂਜੀ, ਸਾਰਾ ਕੁਝ ਨਿਕਲ ਗਿਆ ਤੁਹਾਡੇ ਹੱਥ, ਕੱਲ ਨੂੰ ਉੱਠ ਕੇ ਰੌਕੀ ਭੁੱਲਰ ਕੀ ਕਰੂਗਾ? ਭਾਜੀ ਜਿਹਨੇ ਦਿੱਤਾ ਖੋਲੂਗਾ ਤਾਂ ਵੀ ਕੋਈ ਨਹੀਂ, ਕੋਈ ਰੱਬ ਨੇ ਚਲੋ ਪਿੱਛੇ ਵੀ 4 ਸਿਆੜ ਹੈਗੇ ਆ, ਤੇ ਪਿੱਛੇ ਵੀ ਰੱਬ ਨੇ ਦਿੱਤਾ ਹੀ ਆ, ਚਲੋ ਏਡੀ ਕਿਹੜੀ ਗੱਲ ਆ, ਆਪਾਂ ਮਿਹਨਤ ਕਰਕੇ ਬਣਾਇਆ ਵਾ, ਮੈਨੂੰ ਲੱਗਦਾ ਨਹੀਂ ਏਡੀ ਛੇਤੀ ਰੱਬ ਧੋਖਾ ਕਰਦਾ। ਇਹ ਮੈਂ ਪਤਾ ਗੱਲ ਕਿਉਂ ਪੁੱਛ ਰਿਹਾ, ਮੈਂ ਕਿ ਆਪਾਂ ਰੱਬ ਅੱਗੇ ਅਰਦਾਸ ਕਰਦੇ ਕਿਸੇ ਦਾ ਕੁਝ ਨਾ ਖੁੱਜੇ ਭਾਜੀ, ਪਰ ਇੱਥੇ ਬੜੇ ਲੋਕ ਨੇ ਜਿਹੜੇ ਤੁਹਾਨੂੰ ਅੱਜ ਵੇਖ ਰਹੇ ਨੇ, ਬੜੇ ਲੋਕ ਤੁਹਾਨੂੰ ਦੇਖਣਾ ਚਾਹੁੰਦੇ ਕਿ ਅੱਛਾ ਯਾਰ ਇਹੋ ਜਿਹਾ ਬੰਦਾ ਸਕਸੈਸਫੁਲ ਹੈ, ਅਸੀਂ ਵੀ ਸੀਗੇ, ਕੱਲ ਨੂੰ ਇਹਦੇ ਨਾਲ ਇਹ ਹੋਊਗਾ ਤੇ ਕੀ ਕਰ ਸਕਦਾ ਆ, ਉਹ ਮੈਸੇਜ ਬਾਹਰ ਜਾਣਾ ਬੜਾ ਜ਼ਰੂਰੀ ਹੁੰਦਾ, ਰਾਈਟ? ਪਤਾ ਭਾਈ ਸਟਰੋਂਗ ਰਹਿਣਾ ਚਾਹੀਦਾ ਬੰਦੇ ਨੂੰ, ਏਡੀ ਕਿਹੜੀ ਗੱਲ ਆ, ਮਿਹਨਤ ਕਰਕੇ ਫਿਰ ਮਿਹਨਤ ਕਰੋ, ਤੇ ਜੇ ਤੁਹਾਡੀ ਫੈਮਿਲੀ ਤੁਹਾਡੀ ਸੁਖੀ ਆ ਜੀ, ਤੇ ਤੁਹਾਡੇ ਬੱਚੇ ਵਧੀਆ ਵਾ, ਤੁਹਾਡੇ ਵਾਈਫ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੀ ਹੈ, ਕੋਈ ਚੱਕਰ ਨਹੀਂ ਹੈ ਭਾਈ, ਬੰਦੇ ਨੂੰ ਸਟਰੋਂਗ ਰਹਿਣਾ ਚਾਹੀਦਾ। ਕਈ ਬੰਦੇ ਹੌਸਲਾ ਛੱਡ ਜਾਂਦੇ, ਯਾਰ ਪਤਾ ਨਹੀਂ ਮੇਰੇ ਕੋ ਆ ਚੱਲ ਗਿਆ, ਮੇਰੇ ਕੋ ਉਹ ਚੱਲ ਗਿਆ, ਇਹ ਤੇ ਇੱਕ ਮਟੀਰੀਅਲ ਚੀਜ਼ਾਂ ਨੇ, ਕੋਈ ਚੱਕਰ ਨਹੀਂ ਹੈ। ਤੇ ਅੱਜ ਆਪਾਂ ਪੋਡਕਾਸਟ ਰਿਕਾਰਡ ਕਰ ਰਹੇ ਹਾਂ, ਤੁਹਾਡੇ ਬੱਚੇ ਆ 20 ਸਾਲਾਂ ਬਾਅਦ ਜੇ ਇਹ ਪੋਡਕਾਸਟ ਸੁਣ, ਕੀ ਇਹੋ ਜਿਹਾ ਮੈਸੇਜ ਆ ਜਿਹੜਾ ਤੁਸੀਂ ਉਹਨਾਂ ਨੂੰ ਦੇਣਾ ਚਾਹੋਗੇ ਅੱਜ ਇੱਥੇ ਬਹਿ ਕੇ, ਕਿ ਜਿਹੜੇ ਇਹ ਵੇਖਣ ਤੇ ਕਹਿਣ ਯਾਰ ਕਿ ਨਹੀਂ, ਹਾਂ ਆਹ ਮੈਸੇਜ ਸੀਗਾ ਜਿਹੜਾ ਸਾਡਾ ਬਾਪੂ ਦੇ ਕੇ ਚਲਾ ਗਿਆ ਸੀਗਾ? ਕਿਉਂਕਿ ਇਹ ਬੜਾ ਜ਼ਰੂਰੀ ਹੈ ਨਾ, ਕਈ ਵਾਰ ਕਈ ਚੀਜ਼ਾਂ ਹੁੰਦੀਆਂ ਹੈ ਕਿ ਇਹ ਜਿਹੜਾ ਆਪਾਂ ਪੋਡਕਾਸਟ ਕਰ ਰਹੇ ਆ ਨਾ, ਜਿਹੜੀ ਇਹ ਰਿਕਾਰਡਿੰਗ ਕਰ ਰਹੇ, ਇਹ ਰਹਿਣੀ ਹੈ ਹਮੇਸ਼ਾ। ਹਾਂਜੀ, ਕਈ ਵਾਰ ਆਪਾਂ ਬੱਚੇ ਨੂੰ ਕਹਿ ਦਿੰਦੇ ਆ, ਪਰ ਬੱਚਾ ਭੁੱਲ ਜਾਂਦਾ ਆ, ਪਰ ਇਸ ਪਲੇਟਫਾਰਮ ਤੇ ਬਹਿ ਕੇ ਤੁਹਾਡਾ ਬੱਚਾ ਤੁਹਾਨੂੰ ਦੇਖ ਰਿਹਾ 20 ਸਾਲਾਂ ਬਾਅਦ, ਕਿਹੜਾ ਇਹੋ ਜਿਹਾ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੋਗੇ? ਭਾਜੀ ਮੈਂ ਤੇ ਬੱਚਿਆਂ ਨੂੰ ਬੇਸਿਕਲੀ, ਮੈਨੂੰ ਲੱਗਦਾ ਜਿੱਦਾਂ ਦੇ ਤੁਸੀਂ ਹੈਗੇ ਜੇ ਨਾ, ਉਦਾਂ ਦੇ ਰਹੋ। ਜੇ ਤੁਸੀਂ ਕਿਹਨੂੰ ਭਾਜੀ ਕਿਹਾ ਆ ਤੇ ਉਹਨੂੰ ਭਾਜੀ ਕਹੋ ਸਾਰੀ ਉਮਰ। ਜੀ। ਜੇ ਮਤਲਬ ਇਹ ਨਹੀਂ ਹੈ ਕਿ ਜਿੱਦਣ ਤੁਹਾਨੂੰ ਲੋੜ ਹੀ ਉਦੋਂ ਭਾਜੀ ਭਾਜੀ, ਤੇ ਜਿੱਦਣ ਸਾਰਾ ਕੁਝ ਪੂਰਾ ਹੋ ਗਿਆ ਤੇ ਉਦੋਂ ਤੂੰ ਤੇ ਆ ਜਾਓ ਜੀ। ਸੋ ਮੇਰੇ ਹਿਸਾਬ ਨਾਲ ਹੰਬਲ ਰਹਿਣਾ ਚਾਹੀਦਾ ਆ। ਉਹ ਭਾਵੇਂ ਬੰਦਾ ਤੁਹਾਡੇ ਛੋਟਾ ਵੀ ਹੋਵੇ, ਮੈਨੂੰ ਲੱਗਦਾ ਉਹਨੂੰ ਜੀ ਕਹਿ ਕੇ ਬੁਲਾਉਣਾ ਚਾਹੀਦਾ ਆ, ਅਨਲੈਸ ਯੂ ਡੋਨਟ ਨੋ ਦੈਟ ਗਾਇ। ਜੀ। ਵੱਡੇ ਦੀ ਵੀ ਰਿਸਪੈਕਟ ਕਰੋ, ਛੋਟੇ ਦੀ ਕਰੋ, ਤੇ ਫਿਰ ਤੁਹਾਡੀ ਆਪ ਕੁਦਰਤੀ ਰਿਸਪੈਕਟ ਹੁੰਦੀ ਆ। ਆਈ ਥਿੰਕ ਹੰਬਲ ਜਿਹਾ ਭਾਈ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਥੋੜਾ ਬੰਦੇ ਨੂੰ ਹਵਾ 'ਚ ਨਹੀਂ ਰਹਿਣਾ ਚਾਹੀਦਾ, ਪੈਰ ਧਰਤੀ ਨਾਲ ਲਾ ਕੇ ਰੱਖਣੇ ਚਾਹੀਦੇ ਆ। ਪਰ ਪੈਸਾ ਬੜੀ ਕੁੱਤੀ ਚੀਜ਼ ਹੈ ਭਾਜੀ। ਕਿ ਤੁਸੀਂ ਤਾਂ ਵੈਲ ਗਰਾਊਂਡਡ ਬੰਦੇ ਹੋ, ਚੰਗੀ ਫੈਮਿਲੀ ਤੋਂ ਆਉਂਦੇ ਹੋ, ਕਈ ਹੁੰਦਾ ਕਿ ਕਈ ਵਾਰ ਕਈਆਂ ਦੇ ਬੰਦਾ ਪੈਸਾ ਸਿਰ ਚੜ੍ਹ ਬੋਲਦਾ ਭਾਜੀ। ਭਾਈ ਅਸੀਂ ਤੇ ਚਲੋ ਆਮ ਫਾਰਮਰ ਫੈਮਿਲੀ ਆ, ਮਿਡਲ ਕਲਾਸ ਦੀਆਂ ਫੈਮਲੀਆਂ, ਜਿੱਦਾਂ ਹੁੰਦੇ ਨਹੀਂ ਆ ਮਿਡਲ ਕਲਾਸ ਫੈਮਲੀਆਂ, ਉਹਨਾਂ ਦੀਆਂ ਸਰਕਾਰੀ ਨੌਕਰੀ, ਮੰਮੀ ਮੇਰੇ ਟੀਚਰ ਸੀ, ਡੈਡੀ ਪੁਲਿਸ 'ਚ ਸੀ ਜੀ, ਤੇ ਉਦਾਂ ਦੀਆਂ ਫੈਮਲੀਆਂ ਬਹੁਤ ਨੇ ਆਪਣੇ ਮਿਡਲ ਕਲਾਸ ਫੈਮਲੀਆਂ ਆਪਣੇ ਪੰਜਾਬ 'ਚ। ਕਿੱਥੇ ਕੀਤੀ ਹੈ ਤੁਹਾਡੇ ਫਾਦਰ ਸਾਹਿਬ ਨੇ?
ਮੇਰੇ ਫਾਦਰ ਸਾਹਿਬ ਪਹਿਲਾਂ ਜ਼ਿਆਦਾ ਜਲੰਧਰ ਹੀ ਰਹੇ ਆ, ਉੱਥੇ ਸਪੋਰਟਸ ਕਾਲਜ ਪੜ੍ਹੇ ਆ। ਓਕੇ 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 ਹੋ ਗਏ ਉਹਨਾਂ ਨੂੰ ਪਿਛਲੇ ਸਾਲ ਉਹਨਾਂ ਦੀ ਡੈਥ ਹੋ ਗਈ ਸੀ। ਓ ਸੌਰੀ ਟੂ ਹੀਅਰ। ਸੋ ਹੁਣ ਲਾਸਟ ਦੇ ਵਿੱਚ ਭਾਜੀ ਇੱਕ ਤਾਂ ਤੁਸੀਂ ਮੈਨੂੰ ਦੱਸ ਦਿਓ ਕਿ ਤੁਸੀਂ ਕਿੱਥੇ, ਤੁਹਾਡਾ ਆਫਿਸ ਕਿੱਥੇ ਹੈ, ਤੇ ਜੇ ਲੋਕ ਤੁਹਾਡੇ ਤੱਕ ਰੀਚ ਆਊਟ ਕਰਨਾ ਚਾਹੁੰਦੇ ਆ ਤਾਂ ਉਹ ਕਿੱਦਾਂ ਕਰਨ? ਸਾਡਾ ਆਫਿਸ ਭਾਜੀ ਹੈਗਾ ਆਪਣੇ ਕੇਸ਼ਵਰਿਜ, ਨੈਕਸਟ ਟੂ ਬੈਂਕ ਆਫ ਕੁਈਨਜ਼ਲੈਂਡ, ਰੇਵਾਰਡ ਕੇਸ਼ਵਰਿਜ। ਸੋ ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ ਕੋਈ ਜ਼ਰੂਰਤ ਹੋਵੇ, ਪ੍ਰੋਪਰਟੀ ਮੈਨੇਜ ਕਰਨੀ ਆ ਜਾਂ ਕਿਸੇ ਨੇ ਸੈਲ ਕਰਨਾ, ਬਾਏ ਕਰਨਾ, ਵੀ ਹੈਪੀ ਟੂ ਹੈਲਪ। ਚਾਹੇ ਉਹ ਕਿਸੇ ਵੀ ਕੋਨੇ 'ਚ ਹੋਵੇ, ਬ੍ਰਿਸਬੇਨ 'ਚ, ਗੋਲਡ ਕੋਸਟ ਹੋਵੇ, ਸਾਡੇ ਕੋਲ ਜਿਹੜੇ ਜਿੰਨੇ ਵੀ ਸਾਡੇ ਭੈਣ ਭਰਾ ਏਜੰਟਸ ਨੇ ਸਾਡੇ ਨਾਲ, ਉਹ ਸਾਰੀ ਜਗ੍ਹਾ ਕੰਮ ਕਰਦੇ ਨੇ। ਸੋ ਵੀ ਵਰਕ ਔਨ ਟਰਸਟ ਬੇਸ। ਸੋ ਤੁਸੀਂ ਮੈਨੂੰ ਕਾਲ ਕਰ ਲਓ ਜਾਂ ਸਾਡੀ ਟੀਮ ਦੇ ਕਿਸੇ ਵੀ ਮੈਂਬਰ ਨੂੰ ਕਾਲ ਕਰ ਲਓ। ਸੋ ਯੂ ਆਲਵੇਜ਼ ਵੈਲਕਮ ਟੂ ਰੇਵਾਰਡ ਕੇਸ਼ਵਰਿਜ। ਵੈਰੀ ਵੰਡਰਫੁਲ ਭਾਜੀ, ਤੁਸੀਂ ਮੈਨੂੰ ਟਾਈਮ ਦਿੱਤਾ ਇੰਨਾ। ਆਮ ਵੈਰੀ ਗਲੈਡ ਐਂਡ ਆਮ ਵੈਰੀ ਓਨਰਡ ਟੂ ਹੈਵ ਯੂ ਹੇਅਰ। ਤੇ ਇਦਾਂ ਹੀ ਤੁਸੀਂ ਤਰੱਕੀਆਂ ਕਰਦੇ ਰਹੋ, ਇਦਾਂ ਹੀ ਖੁਸ਼ ਰਹੋ, ਤੇ ਸਾਡੇ ਕਮਿਊਨਿਟੀ ਦੇ ਤੁਸੀਂ ਸਤਾਰੇ ਹੋ, ਤੇ ਵੀ ਵਿਸ਼ ਯੂ ਆਲ ਦਾ ਵੈਰੀ ਬੈਸਟ। ਥੈਂਕ ਯੂ ਭਾਜੀ। ਥੈਂਕ ਯੂ ਭਾਜੀ।